बहुत वड्डा नाँ है, एक अदब दा, अदब दी दुनिया दा बहुत वड्डा नाँ है। उर्दू दा अदब होवे या पंजाबी अदब होवे, तां अज साढ़े कोल तशरीफ लै के आए न बाजी असीस सिपरा साहिबा। बहुत वड्डा नाँ है अदब दा और साढ़े वास्ते बड़ा भागां दी गल है कि जनाब वो साढ़े कोल अज स्टूडियो दे विच साढ़े प्रोग्राम लोक रहत लई तशरीफ लै आए चिनयोट तो। मजीद तो अनशाह साहब दसन इन्हां दे बारे गाए बगाए नाल, आप भी वो दसन कुछ। तो अज उन्हां कोल असी जनाब तुहानू अलहमदुलिल्ला उन्हां दा कलाम जिहड़ा है ना, खासकर पंजाबी दा कलाम, वो तुहानू सुनवावणा और तुहानू इनशाला बड़ा मज़ा आवण वाला है। जनाब शाह जी, मेहमान दे मुतल्लिक कोई दसो ते कोई जिहड़े इशारे देंदे हुंदे हो ना अपना बुझारतां दे, जिवें अद्धी दस छुड़ेंदे हो यार, अद्धी दस भी छोड़ो। राज जी, गल है वे कि तुहाडियां मुहब्बतां दा मैं शुक्रगुजार हाँ कि तुसीं एडे मतलब है कि तरियाकली अख दे नाल वेख के ते गल करदे हो। तो जे अखी की गल की वजे ना, तो सब तो वड्डी बात है कि अज चंद की 3 तारीख जमादी उसानी और अंग्रेजी की आई 17 तारीख ने, जिन तुसी वलायती भी आख सकते हो, तो तुसी दसंबर भी आखो, साल का छेकड़वा महीना है, पर आया ना शायरां पंज उर्दू वालिया ना आया, कोट लाई हुई है। लो जी अंज हो गया तो अंज हो गया, तो अल्लाह पाक की जात करे खैर। मैं आखसा बेशाला उर्दू दिया शायरां ते महीना जड़ा ना चंगा गुजरे, क्यों जी और गुजर भी रहे, गुजरता तो पिया है। लेकिन अगली गल है कि पंजाबी अदब का बड़ा ढेर सारा नुकसान होया इस महीने के अंदर अंदर। उस्ताद हनीफ साकी खुदा गरी की रामत करे, वह फौत हो गए ने। उस्ताद अख्तर डार गुजराले तो बड़ा वड्डा पंजाबी का नाम, वो दुनिया तो टुर गए। ये पंजाबी वालों वास्ते आया कोई जान वाला काम होया पिया, तो बाकी मालक की जात खैर कर सी। तो जी गल ना देसी गल्ला तो देसी बंदे अज भो दी हो गई है 4 तारीख, लेकिन अद ने भो ठड लगती है, लेकिन राज सानू आई ठाड कोई नहीं लगती पाई। हाँ बिल्कुल, लगनी भी नहीं चाहिए। वार हो गया एतवार, वार जड़े ना लगने की वजह पता के जिस वे भैना बिरा चार जी इकट्ठे होकर बह बहन टब्बर, जिमें माँ चूल्हे दे आले दुआले सारे जातकों बहा के तो गुले थप्पन लग पाते, भावें कक्कर भी पाँदा पाया हो ना, तो ठड कोई ना लगती। बिल्कुल सो गल है कि अज मेरे पंजाब की थी साड़ी थी इस खासकर पंजाबीयत गुजा या रूह बड़ी पुरानी जी बिस्मिल्ला। और मेरा ख्याल है कि राज जी मैं गल करा, तो असी लोग रूह दे हाणी हाँ। बिल्कुल बजा फरमा, मतलब कि मैं उम्र की गल नहीं करता, किसी की 40 साल उसी तो या को 50 साल उसी 60 साल, असी लोग जड़े ना पंजाबी असी लोग रूह दे हाणी हाँ। बिल्कुल, और जोड़ा सिर्फ पंजाबी के हवाले नाल, बाकी धर्म शर्म जड़े ने बाद दी बातें ने, क्योंकि असी इस धरती से जमे हुए हैं तो सानू माण है कि अज साढ़े कोल साढ़े देश पंजाब की एक धी जिन्हों का नाँ असीस सपरा है, वो साढ़े सदे के उत्ते साढ़े कोल आए, तो मैनू बड़ा चंगा लगा। असीस सपरा जी, असी तुहानू अपने प्लेटफार्म तो इस मंच तो असी दोवें जी इजाज राज और मोमिन शाह असी तुहानू जी आखते हैं। माइक थोड़ा जिहा बाजी नज़दीक कर लो और मैं जनाब अपने सारा जिहड़ा लोक रहतल दा टब्बर है इहदी तरफों, साडा वेड़े दे जिहड़े लिसनर साडे वेड़े दे जितने भी लोग हैं उन्हां दी तरफों, जमया सरगोधा दी तरफों, FM 98.2 दी तरफों, अपनी भैन असीस सिपरा नूं जी आयां नूं आखदे हां जनाब सारिआं दी तरफों। अच्छा राज जी, तुसीं आखिआ ना कुछ इशारे, बल्कि आखिआ ने कि अद्धी बुजारत दा चुरड़ी, जातकों ना मावं आदि ने वे बंदे के बच्चे सीधा होके बौख। बिल्कुल ल इतनी गल ही ने सजना, वो सीधिया होके बहाना या डिंगिया होके बहाना ही ने, अगो हूँ तुसा बुझना आ पक भाई बिंडा के ना तेन, इंज गल है जी। बिल्कुल, तो अज राज मेरा ख्याल है बाकी गल छिड़ गए, अज गल सुननी ना अपनी भैन को, इंज समझो कि अज जिमें बहना भिरा बह के दुख सुख नहीं भुलेंदे, तो अपनी पुरानी यादा बह के, तो कदी इकट्ठे होंदे आसे ना, तो उस वक्त बिस्तरियां दे विच बह वईना, तो इंज मंजियां नाल नाल होंदियां, तो अद्धी रजाई उत्ते कीती आवणी, तो सिर्फ सिर बाहर आउंदा ई, तो उह वत सिर्फ लब हलदे आ, तो एक दूए दीआं सूरतां वेखदे आसे, तो अज उह गल्लां जनाब इंज समझो कि अज भैन आईए बड़ी मुद्दत दे बाद, ते अज सौ दुख सुख फुलने ना अपने बचपन दी गल्लां याद करनी है। राज जी जंग जड़ी है ना धरती क्लासिकल अदब दे लिहाज नाल वेख्या जावे ना जी, जी। आरफां दे सुल्तान हजरत सुल्तान बहु रहमतुल्लाह अलैह दी धरती है, जंग बाद चनियोट जिला बन गया अलहदाबाद, ये भवाणा तो बिलोंग करते हैं। बिल्कुल, और एक बड़ी अदबी और इलमी टब्बर नाल इहनां दा तलक है, तो
जितों तक मेरी जानकारी है इन्हों का तलक तदरीस के सिलसिले नाला स्कूल दे विच एज ए मेरे ख्याल हेड मास्टर हो की होंदा नहीं टीचर एज ए टीचर मतलब उस मुअल्लम मुअल्लम अच्छा बाजी रिटायर हो चुके हैं जी ते इन्हों का मेरे ख्याल असीस सपरा जी अपने बारे च कोई मेरे सुनने वाले नूं दसो जी अस्सलाम वालेकुम जी जी वाले मेरा तलक बुआना अपना चनियोट नाले जी जी ते पेशा मेरा मलम रहा जी अलहमदुलिल्लाह शाह जी एक गल कर सा कि मलम होना मेरा ख्याल है साडा मेरे वास्ते बहुत बल्कि हर बंदे वास्ते बहुत बड़ा आजाज है माण दी गल होंदी माण दी गल होंदी साडा पैगंबराना पेशा है जी हां ते मैं जित्थों तक मेरा तलक रहा मैं अपने बच्चों कोलों पढ़दी आस्ते उस्तादों कोलों ते जो पढ़ाने लगी हाँ तो बच्चों कोलों इतनी माण ते इज्जत पाई है ना कि मैं नहीं इस तो बड़ा मेरे मैं कोई पेशा ना इख्तियार कर सकती भाई वाह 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 अलहमदुल्ला और मैं देखिए बाजी के जड़ा तदरीस नाल तलक होंदा ना बंदे दा वेखो एक तुहाडे अपने बच्चे जिन्हां दा तुसी मतलब घर तो उन्हां दी तरबियत शुरू कीती ते वत जिहड़ी वड्डी तरबियत गा है ना वह तो तदरीस है अच्छा तुसी घर दा भी निज़ाम चलाया वत लोकां दे जिहड़े सारयां दे बच्चे जिहड़े अपने ही बच्चे होंदे जो उस्ताद होंदा क्योंकि वह वालदैन दे विच शुमार होंदा है तो मतलब वत ओ तरबियत तुसी सारयां बच्चें दी भी अपने जिम्मे लै के ते अपने बच्चें दी भी लई तरबियत ते बहुत वड्डा कारनामा है जिहड़ा तुसी अंजाम देंदे रहे मेरे दो बच्चे एक बच्चा ला कर गया अगे तैयारी की कोशिश करता पिया बच्ची मेरी बीएफए करती पई है जी माशाल्लाह फरमाबरदार बच्चे भी हैं और सुकून है बच्चे वालों भी लेकिन मैं स्कूल भी जदों स्कूल गई हाँ ना यकीन करो मैं स्कूल के गेट तो बाहर मैं उस्ताद आँदी जब मैं स्कूल पढ़ती हाँ मैं माँ बन जाती हाँ और बच्चियाँ जड़ियाँ मेरे क्लास नान भी पढ़ दिया ना उन्होंने कोई दुख हो परेशानी हो पता होंगे कि साड़ी माँ बैठी है राज जी एक हदीस नबी है कि नबी पाक सल्लल्लाहु अलैहि वसल्लम का फरमान मोतबर है कि इल्म नबियां की विरासत है बिल्कुल इल्म नबियां दी अंबिया अलैहि सलाम दी विरासत है और तकसीम करना मेरी सुन्नत है ये जनाब रिसालते माब ने फरमाया बिल्कुल ते ये जड़े टीचर होंदे ना उस्ताद जड़े होंदे ना खा मेल होवे फीमेल होवे मतलब बीबी है या मर्द है जड़ा उस्ताद है ना वो यकीनी गल कि सुन्नत नबी जड़ा ना वो अदा करता पाया कि इलम तकसीम कर रहा शाह जी मैं अजे तक भी मैंने याद है कि जदा असी कोई करते आसे ना कोई शरारत करते आसे तो उस्ताद समझाते होंगे तो बद एक बड़ी पुरानी मिसाल है साढ़े को बाजी सही से भरा होर को भी हो सी उस दौर की चली आती है कि वह सब तो पहले जदा अपनी दसद ना कि उस्ताद का रुतबा की है तो वह एक मिसाल देंदे होंगे वो आखते हैं कि तुम अगर कोठे तक खलोते हो ना चाड़ के तो उस एक पास उस्ताद खलोता है एक पास तुहाडा वालिद खल है तो जिहड़ा वालिद अगर तुहानूं सदना है तो तुम किसी पौड़ियों तो यकार तो लह के आना है अगर उस्ताद जदा तुहानूं सद मारना है तो तुम जना द्रक मार दो कि इतना ज़्यादा वो मतलब है कि उस्ताद उस्ताद के सद के एहतराम है तो इतना अल्लाह पाक ने भी हुक्म दिता है कि मैं तो यह आखसा कि जरा तदरीस नाल ठीक हो गया तो तुहाडा एक हाई ना अपना तुसी करो कि तुसी एक प्रोफेशनल आई तुहाडा ते इस दे नाल नाल अदब वाले पासे किवें तुसी राजी अदब तो पहले मैं कोर को तुहानू गल दस लवा इन्हां दी फैमिली जिहड़ी इन्हां दा टब्बर उन्हां दे टब्बर दे विच एक सलीम सबरा नां दा बंदा उस बंदे एम ए पंजाबी कीता अच्छा और मैं ना कि वह बाद पंजाबी है शायद कि पंजाबी एम ए करन तो बाद ट्रैक्टर दे उत्ते बह के ते आप हल बंदा उस मुलाजमत ने कीती अच्छा अच्छा सलीम आरफ सबरा जी उन्हां दे नाल तुहाडा की तलक ओ भाई है मेरा जी छोटा तुसी आप सगा भाई है मेरा छोटा तुसी वेख लो कि एक बिरा जड़ा पी पंजाबी जड़ी है उस एम ए कीता है लेकिन नौकरी नहीं कीती अपना प्योर पंजाबी जनाब परेवा पर लक दी बननी जुत्ती देसी गतनी है जनाब आप हल बाने ने
ते आप बह के नाल साधक संगियां नु बह के तो उन्हां दे कोल अदबी गप्पां लाउणी जी। और समय न असतों दे नाल नाल दसी वंजिए कि जनाब बाजी असी सिपरा नु सदन दा साडा मकसद जड़ा है ना वह यही है कि ये जड़ा सारा घराना में रहतल नाल बड़ा निघा जिहा जुड़े होया नाल वत अदब भी होया नाल दरसो तदरीस नाल भी होया तलक जी काल लै लेवी जी। अस्सलाम वालेकुम जी। हेलो जी अस्सलाम वालेकुम जनाब। पेटी बहन आई बैठी दरसो तदरीस होया ना शोभा तुहाडा भी होया ते उस्ताद जिहड़े ना वालदैन जिहड़े ना ओ बच्चे नू आसमान तो जमीन तो ले आने वाह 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 ते उस्ताद जमीन तो आसमान ताई ले रहे ने बिलाशुबा बेशुबा क्या खूबसूरत गल आखी तुसी। ते मैं पूछना चाहता बाजी असीस को नो भाई मैं जाहिल जिया बंदा ते मैं नसीब इंज ना आखो बाजी इंज ना आखो नहीं जी उस्ताद जाहिल नहीं होंदे पूछना चाहनी आ मतलब पूछना चाहनी हां ते तुसा मिंडा पूछा मिंडा जेड़ा ना लकड़ी दी चौकी होंदी दो बुटके लै के ना ते उत्ते एक लकड़ी दा तख्ता रख के ते उनां साइडां तो किल ठोक छोड़िए ते बाणे वास्ते मिंडा बणवे बाय बिल्कुल इंजे गल वाह बाय वाह चंगा पाया बहनो। ते दूई गल ए वे भाई कल लाले प्रोग्राम विच मैं जाग राज साहब नु 100/100 नंबर देसा भाई कुन्नी उमड़ावनी होंदी है और चीने दा भात या मिठे चावल गुड़ा ले। अच्छा मैं वाते लफ्ज ठीक मेरी बहन बोले आई उमड़ावनी भाई उमड़ावनी सही है सही है चलो मैं वत पास हो गया पास हो गया चलो अल्लाह पाक अल्लाह पाक सलामत रखे जी। अच्छा जी असीस दा मतलब पहले दसो। असीस जी इहदा मतलब है फरमा बरदार मोहब्बत करन वाले शख्सियत। लो जी ये तो तुम मतलब है कि तसली हो गई ना दा भी पता लग गया ते बड़ी चंगी गल है कि भाई ये वो भी उस्ताद ते भी उस्ताद बड़ा माशाल्लाह बड़े असी दो में बात मेरा ख्याल है कि और मैं दसी वन्या बाजी असीस इन्हां दी बारे जिहड़ी है बाजी परवीन भुट्टा साहब बंद खाल बने भी जिहड़ा तां तदरीस दे शोबे नाल इन्हां दा तल्लक है ते हो सकदा है मेरे ख्याल रिटायर हो चुके ये भी ते इन्हां दा एक होर बड़ा मखसूस जे इन्हां दा अंदाज़े रहतल नाल इतने के जुड़े हुए हैं कि जिहड़ा असी कोई भी सवाल करिए ना अपने लिसनर नाल कोई होर जवाब ना देवे ते लाजमी देने जवाब और एक और शब्द किदों असि थुड़कते पए हो गए ना ते उत्थों बड़े प्यार दे नाल ना जिवें वड्डियां भैणां मावां पुप्पियां मासियां बड़े लूड नाल से पुत्रा आया ना कांज ना कदी आंज करके वेखे ना ए नहीं आखणा बच्चा पुठी करती है। कल गल होई आई चावलां दी ते सणक दी गल होई ना मैं आख्या भाई सणक जिहड़ी है ना उस वक्त जद असीं हासे अपने दौर दे विच देखो मैं सन 99 दे विच मैट्रिक कीती है 76 दी पदेश मेरी 99 च। अच्छा ते ओ बात इंज होया भाई जद चावल पकदे आ तां अम्मा उसे सणक च पा के सारयां दे अगे सणक रखदी आई ते वत बाजी परवीन भुट्टा साहब एक गल याद होई उस आखिया भाई चावल पहले तां कट्ठे खविंदे आ ना ते जद थोड़े जे रह वेंदे आ तुसले अपने हिस्से बना लैंदे अगे छिक के अपने अपने अगे हुण मेरे अच्छा असीस पैण गल ए वेखे ते नाल नाल क्योंकि ना वेले दा बाबू जड़ा ना जी हां तो बड़ी तरीका नाल जड़ा ना फटाफट टुरया है इस तो पहले के 18 मिनट हो गए ना रस आज कलाम राज के सुनने जी, जी अस्सलाम वालेकुम जी अस्सलाम वालेकुम सर वालेकुम अस्सलाम सर के हाल जी अल्लाह दा करम है जी कौन ते कित्थू साडा वीर सर मार खुशी मोमन बोल दे पया मोमन शाह नु प्यार बनया सलाम अपड़ गया सै मेहरबानी सरकार मार खुशी मोमन ने ना बाजी और अमी मोहब्बत बढ़िया सलाम बढ़िया सलाम। अच्छा वो हो रही अल्लाह ताला मालिक तानू सलामत रखे अल्लाह पाक तोड़ी समात सलामत रखे जी बहुत मेहरबानी मालिक तानू सलामत रखे जी। अच्छा साडा कॉल एक और ले लिए जी अस्सलाम वालेकुम वालेकुम अस्सलाम मोहम्मद अकरम बैक जी अकरम जी आया नो बैक बैक में कंट जी साडी प्यारी बहन आई बैठी ना अज दा ना सुन दे से जी अस्सलाम वालेकुम
जी अल्लाह दा करम है जनाब, कौन ते कित्थों साडा वीर जी? बिस्मिल्लाह कादरी साहब जी आया नु प्रोग्राम लोक रियत तले। अल्लाह होवे जी, अल्लाह खुश रखे, डेरा बस्ता रहे, बहन साडी ने जी। अस्सलाम वालेकुम। वालेकुम अस्सलाम जी, जिंदे वास्ते बस असा जेड़ा सबक दें दे बैठे अपने अपने सबक रैतल का सबक दें दे बैठे हैं। बल्कि सबक याद दे वेंदे बैठे हैं जेड़े साडे असी भुलदे वेंदे। जी बिल्कुल, बहुत बहुत मेहरबानी, बहुत शुक्रिया, अल्लाह खुश रखे। कादरी साहब अल्लाह पाक तुहाडियां सलामत रखे, और मैं दिली तौर पर दुआ गो हाँ जनाब असगर भट्ट साहब वास्ते, उन्हां दी तबीयत नासाज़ रहिंदी है, और इस दे बावजूद वो साडे टेलीफोन गिनती करदे रहिंदे। जी अस्सलाम वालेकुम जी, बिस्मिल्लाह कौन ते कित्थों साडा वीर जी? जी वालेकुम अस्सलाम जी। अल्लाह करीम उन्हां नूं बाबर अपना नाम दसो जी। अपना दसो सर, कोई नहीं ना समझ रहे। सोनीपुरा तो सन पता चले कि तुसी बोल दे पे हो। सोनीपुरा तो मोहम्मद अलीम जी। अलीम साहब जी आए। अलीम साहब अल्लाह करीम तुहानूं सलामत रखे, ते अकरम होरां दे बारे सानूं बहुत अरसा पहले दी ये गल पता है, लेकिन ये कि कुछ राज ऐसे होंदे ने कि संगतां दे राज रखी दे ने, कि तेरे राज नूं राज ना रख सकियां, गंडा जरफ मेरे दियां पोलियां सन, मेरे सिरों से तिलक के पंड डिगी, गंडा विच बाजार दे खुल गईयां ते गड्डा बाजार विच नहीं खुली दियां। अच्छा अच्छा जी, मैं उत्थे पहला सवाल कीता ही, मेरा सवाल खलोतोया बाजी होरां दे अज तक, मैं आख्या ही कि तदरीस दे शोबे तू अदब वाले पासे किवें बाजी होरां आए? अदबी जहान जी जड़ी वसो है ओदे च किवें आ? गल ए है कि मेरे ताया मेरे मेरे बाबे होरी जी अबू होरां दे हां बाबे भाई बाबे होरी हां मतलब वड्डे चाचा जी जड़े वड्डे चाचा जी जड़े ना ओ ढोले लिखते होंदे आ उना दा नाम की आ जगदेव सिपरा। वर्कशॉप हुई बड़ा अरसा वैलिटी मैं बन गई आस मोलम साड़ी एक वर्कशॉप हुई तो उत्ते मैं साड़े ना आखरी प्रोग्राम आई मतलब जो हाँ, फंक्शन जो आई जी जी उत्ते मैं जांदी पई आस अपने घरों स्कूल ते रस्ते दे विच गाना लगो आई निक्के हुंदियां दा प्यार वेखी देवी ना विसार हाँ। मैं उत्ते टुरदियां टुरदियां ना स्कूल दे जांदियां ते मैं अपनी ओदी कट बना ली पई वर्कशॉप दे दिहाड़े वेखी देवी ना विसार गोखियां पढ़ाइया पिछ वफसार हजार। अच्छा अच्छा तुसा ओ वजन ले लिया उत्थों? अच्छा ओ मैं ना ओ लेख छड़े ओ मतलब काफी लंबा जे लेख छड़या नज़म टाइप विच नज़म टाइप लिखी गया ते ओ जड़ा ना मेरे उस्तादां नाल दे सुनिया विच कुछ होर बार दे उस्ताद भी आन विच एक दो शायर भी आन उन्हें आख्या जी तुसी लिखो मतलब हला शेरी उन्हें दित्ती हां उन्हें आख्या तुसी लिखो उस दे बाद सब तो ज्यादा मैं जड़ा मैनू लिखवाया मेरा इस पासे मैनू ले आंदा वो साड़ी मैडम हान प्रिंसिपल मैडम जैनब सलियाणा साहिबा। अच्छा माशाल्लाह बड़ी पुरवकार शख्सियत आन और बड़ी मतलब मां टाइप बंदा बड़ी बात है बड़ी जी बड़ी बात है उन्हें मैंने आख्या सद्या मैनू उन्होंने आख्या भी गल तू लिखना मैं आख्या जी मैं तुझे मजाक ही लिखा तुसी उस का नहीं तू मैं जो वेदी पई तू लिखना मतलब जौरी ठीक है जौरी होता है मैं कागज से लिखा लिया को ना क्या मैं के जी मैं ते मैं सुनना के ने उस का तू लिखना तो मैं सुनना बहुत अच्छी बात बहुत आला मैं कागज से लिख के ले आवा ना सुना छड़ा उर्दू शुरू तू दो एक दो चीजा लिखिया जदों कागज से सुन के लिख छड़ा तो ले आ कुछ दो चार दिन पांच दिन गुजरे ना तो ना मैं स्पेशल दफ्तर च बुलाया तो मैनू आ दिन भी ऐ पकड़ ले पैकेट उन्हें दी तो मैं खोल के पैकेट वेख्या तो डायरी ते कलम भाई क्या खूबसूरत तोहफा है ते मैनू आ दिन बस हुण लिख ते नाल उन्होंने नोट लिखो है कि दर्दां दा सफीर
ਅਸੀਸ ਸਿਪਰਾ ਵਾਹ ਵਾਹ ਯਾਨੀ ਮੈਂ ਨਾ ਮੈਨੂੰ ਇਹ ਨਾਂ ਹੀ ਉਹਨਾਂ ਦਿੱਤਾ ਸ਼ੁਰੂਆਤ ਤੋਂ ਨਾਮ ਮਤਲਬ ਇੱਕ ਚੰਗਾ ਅਸੀਸ ਸਿਪਰਾ ਹੀ ਨਾਂ ਉਹਨਾਂ ਦਿੱਤਾ ਨਾ ਯਾਨੀ ਮੇਰਾ ਨਾਮ ਮੇਰਾ ਆਪਣਾ ਨਸੀਮ ਆਰਫ ਹੈ ਅੱਛਾ ਉਸ ਬਾਅਦ ਮੈਂ ਅਸੀਸ ਸਿਪਰਾ ਦੇ ਨਾਂ ਤੇ ਲਿਖਿਆ ਨਵੀਦ ਫਲਕ ਸ਼ੇਰ ਹਾਏ ਮਾਰਾ ਉਹਨਾਂ ਦੇ ਮੈਂ ਨਾ ਉਹਨਾਂ ਦੇ ਰਿਸਾਲੇ ਚ ਸਤਰਾਂ ਰਿਸਾਲਾ ਉਹਨਾਂ ਵਿੱਚ ਦਿੱਤਾ ਤੇ ਉਹਨਾਂ ਨੇ ਮੈਂ ਲਿਖਿਆ ਤੇ ਮੈਂ ਇਹਨਾਂ ਦੇ ਨਖੇ ਬਾਜੀ ਤੁਹਾਡਾ ਉਸਤਾਦ ਕੌਣ ਹੈ ਮੈਂ ਆਖਿਆ ਵੀ ਉਸਤਾਦ ਮੇਰਾ ਤੇ ਫਿਲਹਾਲ ਮੈਂ ਆਪ ਹੀ ਹਾਂ ਅਦਨ ਮੈਂ ਕਿਹਾ ਮੈਨੂੰ ਤੁਸੀਂ ਜੇ ਤੁਸੀਂ ਮੇਰੇ ਉਸਤਾਦ ਬਣ ਜਾਓ ਅਦਨ ਮੈਂ ਤੁਹਾਡਾ ਉਸਤਾਦ ਨਹੀਂ ਬਣਦਾ ਤੁਸੀਂ ਜਿਵੇਂ ਲਿਖਦੇ ਹੋ ਨਾ ਤੁਹਾਨੂੰ ਉਸਤਾਦ ਵੀ ਉਹ ਜਿਹਾ ਮੈਂ ਦੇਣਾ ਵਾਹ ਤੇ ਉਹਨਾਂ ਫਿਰ ਭਾਈ ਫਲਕਸ਼ਰ ਨਵੀਦ ਜਿਹੜੇ ਹਨ ਆਪਣਾ ਉਹਨਾਂ ਮੇਰਾ ਉਸਤਾਦ ਨਸੀਰ ਬਲੋਚ ਸਾਹਿਬ ਨਾਲ ਕਰਵਾਇਆ ਤਾਰੁਫ ਉਹਨਾਂ ਫਿਰ ਬੜੀਆਂ ਮੁਹੱਬਤਾਂ ਦਿੱਤੀਆਂ ਉਸਤਾਦ ਨਸੀਰ ਹੋਣਾ ਉਹਨਾਂ ਨਾ ਸਿਰਫ ਸ਼ਖਸੀਅਤ ਬਹੁਤ ਆਲਾ ਹੈ ਲਿਖਾਰੀ ਬਹੁਤ ਆਲਾ ਔਰ ਮੈਂ ਵੇਖਦਾ ਮੈਂ ਖੁਦ ਜਿਹੜਾ ਨਾ ਹਕੀਕਤ ਤੁਸੀਂ ਆਖੋ ਤਾਂ ਮੈਂ ਮੇਰੇ ਪਸੰਦੀਦਾ ਚੰਦ ਸ਼ਾਇਰ ਹਨ ਮਤਲਬ ਜਿਹੜੇ ਇੱਕ ਤਾਂ ਮੇਰੇ ਉਸਤਾਦ ਹਨ ਰਾਏ ਹਾਜੀ ਮੁਹੰਮਦ ਅਯਾਤ ਭੱਟੀ ਸਾਹਿਬ ਉਸ ਤੋਂ ਬਾਅਦ ਮੁਹੰਮਦ ਖਾਨ ਨਾਸਿਰ ਖਰਲ ਸਾਹਿਬ ਹੋ ਗਏ ਉਹਨਾਂ ਨੂੰ ਮੈਂ ਫਾਲੋ ਕਰਦਾ ਨਸੀਰ ਬਲੋਚ ਸਾਹਿਬ ਨੂੰ ਫਾਲੋ ਕਰਦਾ ਜਨਾਬ ਰਾਏ ਨਾਸਿਰ ਦਾ ਉਸਤਾਦ ਨਸੀਰ ਬਲੋਚ ਅੱਛਾ ਇਹ ਵੀ ਰਾਜ ਦੀ ਗੱਲ ਹੈ ਔਰ ਜਿਹੜੀ ਹੈ ਤਾਰਾ ਸਰਾ ਉਹ ਰਾਏ ਨਾਸਰ ਦੀ ਕਰ ਰਾਏ ਨਾਸਰ ਖੁਦ ਬਹੁਤ ਅੱਛੇ ਲਿਖਾਰੀ ਹਨ ਔਰ ਉਹਨਾਂ ਵੀ ਬੜੇ ਉਸਤਾਦ ਨਸੀਰ ਦੀ ਇੱਕ ਮੈਨੂੰ ਗੱਲ ਯਾਦ ਆ ਗਈ ਅੱਛਾ ਇੱਕ ਮੌਕਾ ਮੇਰੇ ਖਿਆਲ ਅਯੂਬ ਦਾ ਮੌਕਾ ਉਸਤਾਦ ਨਸੀਰ ਉਸਤਾਦ ਨਸੀਰ ਆਸਮ ਪੜਿਆਰ ਹੋ ਗਿਆ ਬੜੇ ਵੱਡੇ ਵੱਡੇ ਨਾਂ ਹਨ ਉਹਨਾਂ ਦੇ ਸ਼ਾਗਿਰਦਾਂ ਦੇ ਵਿੱਚ ਅਸੀਸ ਸਿਪਰਾ ਸਾਹਿਬਾ ਹੋ ਗਿਆ ਜੀ ਅਸਲਾਮ ਵਾਲੇਕੁਮ ਜੀ ਬਹੁਤ ਮੁਹਬਤਾਂ ਜਿਉਂਦੇ ਵਸਤੇ ਰਹੋ ਜੀ ਪੜ ਗਿਆ ਜਨਾਬ ਤੁਹਾਡੀਆਂ ਮਿਹਰਬਾਨੀਆਂ ਉਸਤਾਦ ਨਸੀਰ ਬਲੋਚ ਦੋਸਤੋ ਖਾਸ ਕਰ ਜਿਹੜੇ ਮੇਰੇ ਨਾਲ ਸੋਸ਼ਲ ਮੀਡੀਆ ਰਾਹੀਂ ਜੁੜੇ ਹੋਏ ਨੇ ਮੈਂ ਇਹਨਾਂ ਅੱਗੇ ਗੁਜ਼ਾਰਿਸ਼ ਕਰ ਸਾਂ ਕਿ ਪ੍ਰੋਗਰਾਮ ਨੂੰ ਜਿਹੜਾ ਨਾ ਸ਼ੇਅਰ ਲਾਜ਼ਮੀ ਕਰੋ ਮੋਹਸਿਨ ਮਲਾਹ ਸਾਹਿਬ ਇਨ ਹਫਜ਼ਾਬਾਦ ਤੋਂ ਮੋਹਸਿਨ ਬੱਚੇ ਪ੍ਰੋਗਰਾਮ ਸ਼ੇਅਰ ਕਰੋ ਪੀਰ ਯੂਨਸ ਖਾਮੋਸ਼ ਸਾਹਿਬ ਤੁਹਾਡੇ ਅੱਗੇ ਵੀ ਗੁਜ਼ਾਰਿਸ਼ ਹੈ ਕਿ ਪ੍ਰੋਗਰਾਮ ਨੂੰ ਸ਼ੇਅਰ ਕਰੋ ਜਨਾਬ ਆਪਣੀ ਰਹਿਤਲ ਜਿਹੜੀ ਹੈ ਤੁਹਾਡੀ ਡਿਊਟੀ ਹੈ ਤੁਹਾਡਾ ਹੱਕ ਬਣਦਾ ਆਪਣੀ ਰਹਿਤਲ ਆਪਣੇ ਰਹਿਤਲ ਦੇ ਵਸੇਬੀਆਂ ਤੱਕ ਪੜਾਓ ਰਾਜੀ ਉਸਤਾਦ ਨਸੀਰ ਹੋਰਾਂ ਦੀ ਗੱਲ ਇੱਕ ਜੀ ਅਸਲਾਮ ਵਾਲੇਕੁਮ ਜੀ ਬਿਸਮਿਲ੍ਲਾ ਮਲਕ ਕਰਸ਼ਦ ਸਾਹਿਬ ਜੀ ਆਇਆਂ ਨੂੰ ਪ੍ਰੋਗਰਾਮ ਦਾ ਜੀ ਬਿਸਮਿਲ੍ਲਾ ਜਨਾਬ ਬਿਸਮਿਲ੍ਲਾ ਜੀ ਬਿਸਮਿਲ੍ਲਾ ਬਾਈ ਟਾਈਮ ਥੋੜਾ ਹੁੰਦਾ ਵੱਧ ਅਗਲੇ ਪੇਪਰ ਖੋਲ ਲੈਂਦੇ ਅੱਛਾ ਬੜੀ ਮਿਹਰਬਾਨੀ ਜਨਾਬ ਬਹੁਤ ਮਿਹਰਬਾਨੀ ਮਲਕ ਅਰਸ਼ਦ ਸਾਹਿਬ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਹੋ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਅੱਛੀ ਤੁਸੀਂ ਗੁਫ਼ਤਗੂ ਕੀਤੀ ਹੁਣ ਵੀ ਅੱਛਾ ਬਾਜੀ ਅਸੀਸ ਸਿਪਰਾਲ ਸਾਹਿਬਾ ਤੋਂ ਸਾਡਾ ਤਦਰੀਸ ਨਾਲ ਤਲਕ ਹੈ ਇੱਕ ਹੋਰ ਸਾਡੀ ਹਸਤੀ ਜਿਹੜੀ ਇਸ ਵਕਤ ਸਾਨੂੰ ਸੁਣ ਰਹੀ ਹੈ ਔਰ ਤੁਹਾਨੂੰ ਵੀ ਸੁਣ ਰਹੀ ਹੈ ਸਾਡੇ ਜਨਾਬ ਬਹੁਤ ਵੱਡੇ ਸਾਡਾ ਮਾਣ ਹੈ ਸਰਗੋਦੇ ਦਾ ਜੀ ਅਸਲਾਮ ਵਾਲੇਕੁਮ ਜੀ ਅਸਲਾਮ ਵਾਲੇਕੁਮ ਵਾਲੇਕੁਮ
शाह जी के साढ़े बहुत वड्डा नाँ है साढ़े PhD हैं और उस तो बाद हाल ही उन्होंने जनाब बहुत वड्डा एक अवार्ड दिता गया सदारती अवार्ड उस तो नवाजा गया उन्होंने खिदमात और सफेद छड़ी दे हवाले नाल उन्होंने बड़ा वड्डा नाँ है तो जनाब डॉक्टर शेख इकबाल साहब जड़े ने जिथे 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 तदरीस का कोई कोई भी फर्द बैठा है कोई भी नुमाइंदा बैठा है तो शेख इकबाल साहब नो जानते हैं जनाब और बड़ा डीपली और तुसा भी जानते हो शुरू तो लैके हूँ तक साढ़े नाल आ रहे हैं और शेख साहब असी तुहाडा शुक्रिया अदा करते हैं कि तुहाडा बहुत कीमती टाइम आता है और तुसी उहदे विचों टाइम काढ़ के तुसी साडा प्रोग्राम सुनते होंगे शेख साहब बहुत मेहरबानी है अल्लाह पाक उस्ताद जी सलाम हो गया ते उस्ताद नसीर आख्या मैं आसाद मुरादा बंदा ਮੈਥੋਂ ਵੱਡੀ ਗੱਲ ਨਹੀਂ ਹੁੰਦੀ ਮੈਥੋਂ ਖੱਬ ਦੇ ਕਾਂ ਨਹੀਂ ਬਣਦੇ ਲੋਕੀ ਸੱਜਣ ਦਾ ਨਹੀਂ ਬਣਦੇ ਤਾਂ ਟਾਈਮ ਜਿਹੜਾ ਹੈ ਨਾ ਉਹ ਅਸਾਂ ਹੋਰ ਮਜ਼ੀਦ ਜ਼ਾਇਆ ਨਹੀਂ ਕਰਨਾ ਤੇ ਅਸਾਂ ਬਾਜੀ ਕੋਲ ਕੁਝ ਜਿਹੜੇ ਸੁਣਨਾ ਹੈ ਸੋਸ਼ਲ ਮੀਡੀਆ ਰਾਹੀਂ ਜਿਹੜੇ ਸਾਡੇ ਨਾਲ ਦੋਸਤ ਜਨਾਬ ਜੁੜੇ ਹਨ ਮੈਂ ਉਹਨਾਂ ਦਾ ਨਾਂ ਲੈ ਲਵਾਂ ਔਰ ਜਲਦੀ ਜਲਦੀ ਲੈ ਸਾਂ ਪਰੇਸ਼ਾਨ ਨਹੀਂ ਹੋਣਾ ਇਹ ਵੱਤ ਜ਼ਿੰਦਗੀ ਰਹੀ ਤਾਂ ਵੱਤ ਹੈ ਜਨਾਬ ਤੁਹਾਡੀਆਂ ਅਤੇ ਸਾਡੀਆਂ ਗੂੜੀਆਂ ਗੱਲਾਂ ਕਿਉਂਕਿ ਸਾਡੇ ਬੜੇ ਦੂਰੋਂ ਮਹਿਮਾਨ ਆਏ ਹਨ ਅਸਾਂ ਜ਼ਿਆਦਾ ਟਾਈਮ ਉਹਨਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜ਼ੈਨੁਲ ਆਬਦੀਨ ਸਾਹਿਬ ਜੀ ਅਸਲਾਮੁ ਅਲੈਕੁਮ ਵਰਹਿਮਤੁਲਾ ਸ਼ਾਹ ਜੀ ਅਤੇ ਰਾਜ ਸਾਹਿਬ ਤੁਹਾਨੂੰ ਜਨਾਬ ਅਤੇ ਮਹਿਮਾਨ ਨੂੰ ਵੀ ਸਲਾਮ ਕਰ ਰਹੇ ਹਾਂ ਜੀ ਪੇਸ਼ ਕਰ ਰਹੇ ਹਨ ਬਹੁਤ ਮਿਹਰਬਾਨੀ ਜ਼ੈਨੁਲ ਆਬਦੀਨ ਸਾਹਿਬ ਅੱਲਾਹ ਪਾਕ ਤੁਹਾਨੂੰ ਮਾਨੀ ਅਵਾਨ ਸਾਹਿਬ ਬਿਨ ਜੀ ਚੱਕ ਨੰਬਰ 50 ਸ਼ੁਮਾਲੀ ਤੋਂ ਮੇਰੀ ਤਰਫ ਸਾਰੇ ਸੁਣਨ ਵਾਲਿਆਂ ਨੂੰ ਅਸਲਾਮੁ ਅਲੈਕੁਮ ਜੀ ਪਹੁੰਚ ਗਿਆ ਮਾਨੀ ਅਵਾਨ ਸਾਹਿਬ ਬਹੁਤ ਮਿਹਰਬਾਨੀ ਡਾਕਟਰ ਸ਼ੇਖ ਇਕਬਾਲ ਸਾਹਿਬ ਬਿਨ ਹੁਣੇ ਜਨਾਬ ਹੋਰਾਂ ਦਾ ਦੱਸਿਆ ਇਹਨਾਂ ਦੇ ਨਾਲ ਜਨਾਬ ਇੱਕ ਬਹੁਤ ਅੱਛਾ ਨੌਜਵਾਨ ਲਿਖਾਰੀ ਹੈ ਜਾਫਰ ਅੰਜਮ ਜਟਿਆਣੇ ਸਾਹਿਬ ਦਾ ਸ਼ਾਗਿਰਦ ਹੈ ਔਰ ਬੜਾ ਲਾਇਕ ਸ਼ਾਗਿਰਦ ਹੈ ਬੋਲੀਆਂ ਬੜੀਆਂ ਖੂਬਸੂਰਤ ਔਰ ਟੱਪੇ ਔਰ ਬੜੇ ਅਤੀਕ ਅਕਬਰ ਸਾਹਿਬ ਸਾਡੇ ਨਾਲ ਮੌਜੂਦ ਹਨ ਬਹੁਤ ਮਿਹਰਬਾਨੀ ਅਤੀਕ ਅਕਬਰ ਸਾਹਿਬ ਅੱਲਾਹ ਪਾਕ ਤੁਹਾਨੂੰ ਮੁਬਸ਼ਰ ਖਾਨ ਮੁਬਸ਼ਰ ਹਨ ਜਨਾਬ ਇਹ ਸਾਡਾ ਪ੍ਰੋਗਰਾਮ ਸੁਣਦੇ ਬੈਠੇ ਹਨ ਔਰ ਵੇਖਦੇ ਵੀ ਬੈਠੇ ਹਨ ਬਹੁਤ ਮਿਹਰਬਾਨੀ ਮਲਕ ਰਫਾਕਤ ਰਿਹਾਨ ਸਾਹਿਬ ਹਨ ਜੀ ਬਹੁਤ ਮਿਹਰਬਾਨੀ ਖੁਰਮ ਸ਼ਹਜ਼ਾਦ ਅੰਸਾਰੀ ਸਾਹਿਬ ਹੁਣ ਇਹਨਾਂ ਦਾ ਫੋਨ ਵੀ ਆਇਆ ਇਸਲਾਮਾਬਾਦ ਤੋਂ ਇਹ ਜਨਾਬ ਕਹਿ ਰਹੇ ਹਨ ਕਿ ਬਹੁਤ ਵਧੀਆ ਗੱਲਾਂ ਹੋ ਰਹੀਆਂ ਜੀ ਬਹੁਤ ਮਿਹਰਬਾਨੀ ਅੱਲਾਹ ਪਾਕ ਤੁਹਾਨੂੰ ਸਲਾਮਤ ਰੱਖੇ ਪੀਰ ਮੁਹੰਮਦ ਯੂਨਸ ਖਾਮੋਸ਼ ਸਾਹਿਬ ਹਨ ਬਹੁਤ ਅੱਛੇ ਲਿਖਾਰੀ ਉਰਦੂ ਦੇ ਕਿਤਾਬਾਂ ਦੇ ਵੀ ਜਨਾਬ ਮੁਸੰਨਿਫ ਵੀ ਹਨ ਇੱਕ ਦੋ ਕਿਤਾਬਾਂ ਦੇ ਔਰ ਪੰਜਾਬੀ ਬੜੀ ਠੁਕਵੀਂ ਲਿਖਦੇ ਹਨ ਬਹੁਤ ਮਿਹਰਬਾਨੀ ਜਨਾਬ ਪੀਰ ਮੁਹੰਮਦ ਯੂਨਸ ਖਾਮੋਸ਼ ਸਾਹਿਬ ਤੁਸੀਂ ਸਾਡਾ ਪ੍ਰੋਗਰਾਮ ਸੁਣਦੇ ਬੈਠੇ ਸਾਡੇ ਨਾਲ ਹੋ ਬਹੁਤ ਮਿਹਰਬਾਨੀ ਉਸ ਤੋਂ ਬਾਅਦ ਜਨਾਬ ਮੁਹਸਿਨ ਜ਼ਿਆ ਮਲਾਹ ਸਾਹਿਬ ਇਨ ਹਫਜ਼ਾਬਾਦ ਤੋਂ ਇਹ ਬੱਚਾ ਸਾਡਾ ਪੰਜਾਬੀ ਨਾਲ ਬੜਾ ਜੁੜੇ ਹੋਇਆ ਔਰ ਬੜਾ ਖੂਬਸੂਰਤ ਨੌਜਵਾਨ ਲਿਖਾਰੀ ਹੈ ਸਾਡਾ ਪੰਜਾਬੀ ਦਾ ਔਰ ਇੱਕ ਬਹੁਤ ਵੱਡੇ ਨਾਮ ਦਾ ਸ਼ਾਗਿਰਦ ਹੈ ਜਨਾਬ ਹਨੀਫ ਸਿਦਕ ਸਾਹਿਬ ਦਾ ਬਹੁਤ ਮਿਹਰਬਾਨੀ ਮੁਹਸਿਨ ਜ਼ਿਆ ਮਲਾਹ ਸਾਹਿਬ ਬੱਚੇ ਪ੍ਰੋਗਰਾਮ ਨੂੰ ਸ਼ੇਅਰ ਵੀ ਕਰ ਦਿੱਤਾ ਕਰੋ ਅੱਛਾ ਹੁਜ਼ੈਫਾ ਰਾਂਝਾ ਸਾਹਿਬ ਹੈ ਜੀ ਕਾਲ ਪੁੱਛਦੇ ਪੈਣਗੇ ਨੰਬਰ ਨੋਟ ਕਰ ਲਓ ਆਪਣਾ ਰਾਂਝਾ ਸਾਹਿਬ ਤੁਸੀਂ ਨੰਬਰ ਹੈ ਸਾਡਾ 0484-9932-798 ਨੰਬਰ ਦੁਬਾਰਾ ਸੁਣ ਲਓ 0484-9932-798 ਜਿਨ੍ਹਾਂ ਦੋਸਤਾਂ ਰੇਡੀਓ ਸੈੱਟ ਆਪਣਾ ਬਾਅਦ ਦੇ ਵਿੱਚ ਆਨ ਕੀਤਾ ਤਾਂ ਜਨਾਬ ਬਾਬਾ ਜਾਨ ਅੰਸਾਰੀ ਸਾਹਿਬ ਦਾ ਹੁਣੇ ਖੁਰਮ ਸਾਹਿਬ ਹੋਰਾਂ ਲਿਆ ਹੀ ਨਾ ਉਹ ਵੀ ਸਾਡਾ ਪ੍ਰੋਗਰਾਮ ਸੁਣਦੇ ਪਏ ਔਰ ਪ੍ਰੋਗਰਾਮ ਦੀ ਤਾਰੀਫ ਕਰ ਰਹੇ ਹਨ ਜਨਾਬ ਸ਼ੇਬ ਅੰਸਾਰੀ ਸਾਹਿਬ ਇਹਨਾਂ ਦੇ ਨਾਲ ਹਨ ਚੱਕ ਨੰਬਰ 17 ਟਾਂਗੂ ਵਾਲੀ ਤੋਂ ਬਹੁਤ ਮਿਹਰਬਾਨੀ ਜੀ ਰਿਆਜ਼ ਭੱਟੀ ਸਾਹਿਬ ਸਾਡਾ ਪ੍ਰੋਗਰਾਮ ਸੁਣਦੇ ਬੈਠੇ ਔਰ ਵੇਖਦੇ ਵੀ ਬੈਠੇ ਇਹ ਜਨਾਬ ਸ਼ਾਹਦਰਾ ਲਾਹੌਰ ਤੋਂ ਬਹੁਤ ਮਿਹਰਬਾਨੀ ਜਨਾਬ ਰਿਆਜ਼ ਭੱਟੀ ਸਾਹਿਬ ਮੁਹੰਮਦ ਇਕਬਾਲ ਸਾਹਿਬ ਸਲਾਮ ਪੇਸ਼ ਕਰ ਰਹੇ ਹਨ ਜਨਾਬ ਸ਼ਾਹ ਜੀ ਤੁਹਾਨੂੰ ਵੀ ਅਤੇ ਮੈਨੂੰ ਵੀ ਅਤੇ ਬਸ ਕੋਈ ਗਿੱਲਾ ਇੱਕ ਕਰ ਰਹੇ ਹਨ ਅੱਜ ਦੀ ਨਸਲ ਦਾ ਜਨਾਬ ਬਸ ਅਸਾਂ ਵੀ ਤੁਹਾਡੇ ਨਾਲ ਹਾਂ ਕਿ ਸਾਡੇ ਵਾਲੇ ਮੁਲਮ ਦੱਸਦੇ ਪੈਣ ਕਿ ਸਾਡੇ ਵਾਲੇ ਮੁਲਮ ਜਿਹੜੇ ਨਾ ਉਹਨਾਂ ਦਾ ਹੋਰ ਆਈ ਹਿਸਾਬ ਕਿਤਾਬ ਅਤੇ ਅੱਜ ਦੀ ਪਤਨੀ ਨਸਲ ਨੂੰ ਕੀ ਹੋ ਗਿਆ ਜਿਹੜੇ ਅੱਜ ਦੇ ਨਵੇਂ ਮੁਲਮ ਆਏ ਬਹਰਹਾਲ ਇਹ ਵਕਤ ਦੇ ਨਾਲ ਨਾਲ ਇਨਸਾਨ ਦੇ ਵਿੱਚ ਚੇਂਜਿੰਗ ਆਉਂਦੀ ਹੁੰਦੀ ਹੈ ਜਨਾਬ ਬਾਕੀ ਗੱਲ ਤੁਹਾਡੀ ਬਜਾਏ ਮੈਂ ਤੁਹਾਡੇ ਨਾਲ ਇਤਫਾਕ ਕਰਦਾ ਜਨਾਬ ਹੁਜ਼ੈਫਾ ਰਾਂਝਾ ਸਾਹਿਬ ਹਨ ਜੀ ਰਿਜ਼ਵਾਨ ਅੰਸਾਰੀ ਸਾਹਿਬ ਯੂਸਫ ਕਾਜ਼ਿਮ ਸਾਹਿਬ ਜਨਾਬ ਇਹ ਰਾਵੀ ਤੋਂ ਸਾਡੇ ਨਾਲ ਹਨ ਬਹੁਤ ਅੱਛੇ ਸ਼ਾਇਰ ਹਨ ਔਰ ਮਸ਼ਹੂਰ ਹਨ ਕਿ ਜਨਾਬ ਯਾਸੀਨ ਕਾਜ਼ਿਮ ਰਾਵੀ
ਕਵੀ ਆਲਾ ਤੇ ਬਹੁਤ ਮਿਹਰਬਾਨੀ ਜਨਾਬ ਤੁਸੀਂ ਖਾਨੇਵਾਲ ਤੋਂ ਸਾਡੇ ਨਾਲ ਜੁੜੇ ਖਾਨੇਵਾਲ ਤੋਂ ਗਲਬਨ ਜਾਂ ਸਹੀਵਾਲ ਤੋਂ ਨਾਲ ਗਵਾੜਾ ਰਾਵੀ ਜੀ ਹਾਂ ਰਾਵੀ ਆਲਾ ਮਸ਼ਹੂਰ ਹੈ ਚਲੋ ਰਾਵੀ ਦੇ ਵਿੱਚ ਹੋਏ ਜਨਾਬ ਤੇ ਬੜੀ ਮਿਹਰਬਾਨੀ ਕਿਸ ਜਿਵੇਂ ਜਿਵੇਂ ਤੁਸੀਂ ਦੋਸਤ ਨਾਲ ਜੁੜਦੇ ਰਹੋ ਸਵਾ ਇਨਸ਼ਾ ਲੈਂਡ ਤੇ ਤੁਹਾਨੂੰ ਦੱਸੀਏ ਤੇ ਬਾਜੀ ਹੋਰਾਂ ਕੋਲ ਅਸਾਂ ਕੋਈ ਹੁਣ ਚੀਜ਼ ਸ਼ਾਜੀ ਸੁਣਵਾ ਹੁਣ ਦੇ ਆਉਣ ਦਾ ਅੱਜ ਇੱਕ ਹੋਰ ਨਵਾਂ ਫਾਇਦਾ ਹੋਇਆ ਜੀ ਅੱਜ ਚੜ੍ਹਦੇ ਪੰਜਾਬ ਵਿੱਚ ਸਾਨੂੰ ਡਾਕਟਰ ਸੀਮਾ ਗਰੇਵਾਲ ਵੀ ਪ੍ਰੋਗਰਾਮ ਸੁਣ ਵੇਖ ਰਹੀ ਹੈ ਤੇ ਕਹਿ ਰਹੀ ਹੈ ਕਿ ਬਾਬਾ ਜੀ ਸਲਾਮ ਹੋਵੇ ਤੇ ਅੱਲਾ ਕਰੇ ਬੈਠਕ ਬਸਤੀ ਰਹੋ ਅੱਲਾ ਤੁਹਾਨੂੰ ਖੁਸ਼ ਰੱਖੇ ਡਾਕਟਰ ਸੀਮਾ ਇਸ ਕਰੇ ਡਾਕਟਰ ਸੀਮਾ ਸਾਹਿਬਾ ਤੁਹਾਨੂੰ ਜਨਾਬ ਜੀ ਆਇਆਂ ਨੂੰ ਆਖਦੇ ਹਾਂ ਆਪਣੇ ਸਾਰੇ ਵਿਹੜੇ ਦੀ ਤਰਫੋਂ ਔਰ ਵਿਹੜੇ ਵਾਲਿਆਂ ਦੀ ਤਰਫੋਂ ਨਾਰੋਵਾਲ ਤੋਂ ਜਨਾਬ ਹਕੀਮ ਅਰਸ਼ਦ ਸ਼ਹਿਜ਼ਾਦ ਸਾਹਿਬ ਇਹਨ ਮਾਂ ਬੋਲੀ ਪੰਜਾਬੀ ਦੇ ਬੜੇ ਵੱਡੇ ਖਿਦਮਤਕਾਰ ਨੇ ਅਤੇ ਬੜੀ ਵੱਡੀ ਇਹਨਾਂ ਦੀ ਤਨਜ਼ੀਮ ਹੈ ਅਤੇ ਸ਼ੇਰ ਸੁਣੋ ਵੱਤ ਅੱਗੇ ਪੰਜਾਬੀ ਦੇ ਵਧਾ ਦੀ ਗੱਲ ਨਾਲ ਅਸਾਂ ਤੁਹਾਡੇ ਕੋਲ ਸੁਣਦਿਆਂ ਵੀ ਰਹਿਣਾ ਤੇ ਨਾਲ ਤੁਹਾਡੇ ਕੋਲ ਰਹਿਤਲ ਵੀ ਸੁਣਦੀ ਅਜੇ ਤੱਕ ਤੋਹੀਦ ਸੁਣਾ ਸਾਂ ਪਹਿਲੇ ਤਾਂ ਜੀ ਬਿਸਮਿਲ੍ਲਾ ਬਣਦਾ ਹੈ ਜੀ ਕੀਤੀ ਹੈ ਕੋਸ਼ਿਸ਼ ਕੀਤੀ ਹੈ ਲਿਖਣ ਦੀ ਬਿਸਮਿਲ੍ਲਾ ਸਿੰਘ ਕਿ ਜ਼ਮਾਨੇ ਦੀ ਤਤੀਆਂ ਹਵਾਵਾਂ ਤੋਂ ਪੁੱਛਿਆ ਹਾਂ ਵਾਹ ਮੈਂ ਦੁੱਪਾਂ ਤੋਂ ਪੁੱਛਿਆ ਮੈਂ ਛਾਵਾਂ ਤੋਂ ਪੁੱਛਿਆ ਵਾਹ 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 ਕਿਸੇ ਮੈਨੂੰ ਇਸ ਗੱਲ ਦੀ ਵਲਦੀ ਨਹੀਂ ਦਿੱਤੀ ਬਈ ਵਲਦੀ ਦਾ ਜਵਾਬ ਨਹੀਂ ਤੋਂ ਪੁੱਛਿਆ ਮੈਂ ਹਵਾਵਾਂ ਤੋਂ ਪੁੱਛਿਆ ਵਾਹ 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 ਅੱਛਾ ਹੈ ਵਾਹ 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 ਤੇ ਬੜਾ ਮੈਂ ਤਸ਼ੋਦਾ ਤੇ ਕੀਰਾ ਫਕੀਰਾਂ ਗੁਨਾਵਾਂ ਦੀ ਗਦੜੀ ਦੀ ਭੈੜੀ ਜੀ ਲੀਰਾਂ ਬੜਾ ਕੰਮ ਅਕਲ ਮੈਂ ਤੇ ਤਸ਼ਨਾ ਜ਼ਮੀਰਾਂ ਤਾਂ ਹੀ ਲੱਭਦਾ ਵਤਨਾ ਮੈਂ ਕੋਈ ਦਸਤਗੀਰਾਂ ਮੈਂ ਅਰਸ਼ਾਂ ਤੇ ਜਾਂਦੀ ਪਈ ਰਾਵਾਂ ਤੂੰ ਪੁੱਛਿਆ ਕਿਸੇ ਮੈਨੂੰ ਇਸ ਗੱਲ ਦੀ ਵਲਦੀ ਨਹੀਂ ਦਿੱਤੀ ਪੁੱਛਿਆ ਕੀ ਏ ਜੇ ਖੁਦਾ ਘਰ ਜੇ ਹੇਕੇ ਤੇ ਖੁਦਾਈ ਕਿਉਂ ਹਿੱਕ ਨਹੀਂ ਰੱਬ ਜੋ ਹੇਕੇ ਤੇ ਰਹਿਨੁਮਾਈ ਕਿਉਂ ਹਿੱਕ ਨਹੀਂ ਸੁਣਦਾ ਜੋ ਹੇਕੇ ਤੇ ਸੁਣਵਾਈ ਕਿਉਂ ਹਿੱਕ ਨਹੀਂ ਮੈਂ ਗੱਦੀ ਨਸ਼ੀਨਾ ਤੇ ਸ਼ਾਵਾਂ ਤੂੰ ਪੁੱਛਿਆ ਖੁਦਾ ਘਰ ਜੇ ਹੇਕੇ ਖੁਦਾਈ ਕਿਉਂ ਹਿੱਕ ਨਹੀਂ ਖੁਦਾ ਘਰ ਜੋ ਹੇਕੇ ਖੁਦਾਈ ਕਿਉਂ ਹਿੱਕ ਨਹੀਂ ਰੱਬ ਜੋ ਹੇਕੇ ਰਹਿਨੁਮਾਈ ਕਿਉਂ ਹਿੱਕ ਨਹੀਂ ਤੇ ਸੁਣਦਾ ਜੋ ਹੇਕੇ ਸੁਣਵਾਈ ਕਿਉਂ ਹਿੱਕ ਨਹੀਂ ਮੈਂ ਗੱਦੀ ਨਸ਼ੀਨਾ ਤੇ ਸ਼ਾਵਾਂ ਤੂੰ ਪੁੱਛਿਆ ਕਿਸੇ ਮੈਨੂੰ ਇਸ ਗੱਲ ਦੀ ਵਲਦੀ ਨਹੀਂ ਦਿੱਤੀ ਚੁੜੀਆਂ ਆਲ ਤੇ ਉਮਤ ਦੀ ਲਾਵਾਂ ਤੂੰ ਪੁੱਛਿਆ ਤੇ ਸੱਸੀ ਨੂੰ ਥਲ ਵਿੱਚ ਸੜਾਇਆ ਜਦੋਂ ਹਾਂ ਮਜਨੂੰ ਤੂੰ ਕੁੱਤਾ ਚੁਮਾਇਆ ਜਦੋਂ ਹਾਂ ਰਾਂਝੇ ਨੂੰ ਕਾਸਾ ਫਦਾਇਆ ਜਦੋਂ ਹਾਂ ਤੇ ਮਾਈਵਾਲ ਤੂੰ ਪਟ ਚਿਰਾਇਆ ਜਦੋਂ ਹਾਂ ਕਿਸੇ ਮੈਨੂੰ ਇਸ ਗੱਲ ਦੀ ਵਲਦੀ ਨਹੀਂ ਦਿੱਤੀ ਮੈਂ ਪੰਜ ਪਾਣੀਆਂ ਦੇ ਮਲਾਵਾਂ ਤੂੰ ਪੁੱਛਿਆ ਦੀ ਦੁਆ ਪੁੱਤਰਾ ਬਾਈ ਬਹੁਤ ਅੱਛਾ ਹੈ ਵਾਹ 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 ਅਸੀਸ ਜਿਵੇਂ ਮੈਂ ਪੰਜ ਪਾਣੀਆਂ ਦੇ ਮੈਂ ਪੰਜ ਪਾਣੀਆਂ ਦੇ ਮਲਾਵਾਂ ਤੂੰ ਬਹੁਤ ਆਲਾ ਬਾਈ ਬਹੁਤ ਤੇ ਜਦਾ ਇਸ਼ਕ ਕੀਤੀ ਹੈ ਅਰਸ਼ੀ ਮਿਰਾਜ ਏ ਕਈ ਸਾਲ ਕੀਤਾ ਚ ਸਾਕਨ ਸਮਾਜ ਏ ਹਰ ਰੱਖੀ ਮੁਹੱਬਤ ਦੀ ਇੰਜ ਹੁਬ ਤੇ ਲਾਜ ਏ ਅਰਸ਼ਾਂ ਤੇ ਫਰਸ਼ਾਂ ਦੇ ਬਖਸ਼ੇ ਚ ਰਾਜ ਏ ਇਹ ਰਾਜ਼ ਏ ਇਸ਼ਕ ਖਾਨਗਾਵਾਂ ਤੂੰ ਪੁੱਛਿਆ ਵਾਹ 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 ਇਹ ਰਾਜ਼ ਏ ਇਸ਼ਕ ਖਾਨਗਾਵਾਂ ਤੂੰ ਪੁੱਛਿਆ ਬਹੁਤ ਅੱਛਾ ਤੇ ਮੇਰੇ ਅੱਲਾ ਤੇਰੇ ਮੈਂ ਰਾਜ਼ਾਂ ਤੋਂ ਸਦਕੇ ਮੇਰੇ ਅੱਲਾ ਤੇਰੇ ਮੈਂ ਰਾਜ਼ਾਂ ਤੋਂ ਸਦਕੇ ਹੁਸੈਨੀ ਤਿਲਾਵਤ ਨਿਮਾਜ਼ਾਂ ਤੋਂ ਸਦਕੇ ਬਾਈ ਕੀ ਬਾਤ ਫਿਰ ਆਖੋ ਵਾਹ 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 ਮੇਰੇ ਅੱਲਾ ਤੇਰੇ ਮੈਂ ਰਾਜ਼ਾਂ ਤੋਂ ਸਦਕੇ ਬਹੁਤ ਅੱਛਾ ਹੁਸੈਨੀ ਤਿਲਾਵਤ ਨਿਮਾਜ਼ਾਂ ਤੋਂ ਸਦਕੇ ਬਾਈ ਵਾਹ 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 ਵਲੀ ਗੌਸ ਕੁਤਮਾ ਸ਼ਬਾਜ਼ਾਂ ਤੋਂ ਸਦਕੇ ਮੈਂ ਤੇਰੇ ਮੁਹੰਮਦ ਦੇ ਨਾਜ਼ਾਂ ਤੋਂ ਸਦਕੇ ਸਦਕੇ ਮਾਸ਼ਾਅੱਲਾ ਵਾਹ ਵਾਹ ਤੇਰੇ ਮੁਹੰਮਦ ਦੇ ਨਾਜ਼ਾਂ ਤੋਂ ਸਦਕੇ ਵਾਹ ਅਸੀਸੇ ਕਰਮ ਔਲੀਆਵਾਂ ਤੋਂ ਪੁੱਛਿਆ ਕਿਸੇ ਇਸ ਗੱਲ ਦੀ ਗਲਤੀ ਨਹੀਂ ਦਿੱਤੀ ਪੁੱਛਿਆ ਮੈਂ ਹਾਂ ਤੋਂ ਪੁੱਛਿਆ ਬਈ ਵਾਹ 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 ਸੂਰਤ ਤੌਹੀਦ ਪੇਸ਼ ਕੀਤੀ ਤੁਸੀਂ ਜੀ ਵਾਹ ਸਜਣੋ ਯਕੀਨਨ ਤੁਹਾਡੇ ਕੋਲ ਮਿੱਤਰ ਕੇ ਸਾਹਮਣੇ ਗੱਲ ਆ ਗਈ ਇੱਕ ਹੋਰ ਬੜਾ ਵੱਡਾ ਨਾਮ ਜਿਹੜਾ ਨਾ ਜਨਾਬ ਸਾਡੇ ਨਾਲ ਆਇਆ ਸਾਡੀ ਬੈਠਕ ਤੇ ਮੇਰੇ ਕੋਲ ਤਾਂ ਮੇਰੇ ਖਿਆਲ ਹੈ ਕਿ ਇਹਨਾਂ ਦੀ ਜਿਹੜੀ ਸਾਹਤ ਹੈ ਨਾ ਸ਼ਾਹ ਜੀ ਸਾਡੇ ਅਲਫਾਜ਼ਾਂ ਦੀ ਮੁਹਤਾਜ ਨਹੀਂ ਤਾਂ ਇਰਸ਼ਾਦ ਸੰਧੂ ਸਾਹਿਬ ਸਾਡੇ ਨਾਲ ਹਨ ਜਨਾਬ ਅੱਜ ਬਾਜੀ ਅਸੀਸ ਸਿਪਰਾ ਦੇ ਆਉਣ ਨਾਲ ਬੜੇ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਸਾਡੇ ਨਾਲ ਸ਼ਾਮਿਲ ਹੋ ਰਹੇ ਦੇ ਬਾਰੇ ਮੈਂ ਦੱਸਾਂ ਇਰਸ਼ਾਦ ਸੰਧੂ ਮੇਰੇ ਨਿੱਕਿਆਂ ਦੱਸਣ ਦੀ ਸ਼ਾਹ ਜੀ ਮੇਰੇ ਖਿਆਲ ਦੇ ਮੁਤਾਬਿਕ ਚੜ੍ਹਦੇ ਪੰਜਾਬ ਲਾਂਦੇ ਪੰਜਾਬ ਵਿੱਚ ਇਰਸ਼ਾਦ ਸੰਧੂ ਸਾਹਿਬ ਜਿਹੜੇ ਨੇ ਉਹਨਾਂ ਦਾ ਇਹਨਾਂ ਤੋਂ ਅਟਕੇ ਉਹਨਾਂ ਦਾ ਮੇਰੇ ਖਿਆਲ ਦੇ ਦੱਸਣ ਦੀ ਜ਼ਰੂਰਤ ਹੀ ਨਹੀਂ ਇਰਸ਼ਾਦ ਸੰਧੂ ਬਈ ਮੇਰੀ ਤਾਂ ਨਿੱਕਿਆਂ ਹੁੰਦਿਆਂ ਦੀ ਸਹੇਲੀ ਹੈ ਅੱਲਾ ਕਰੀਮ ਇਸ ਇਹ ਤੁਸੀਂ ਦੱਸ ਲਓ ਕਿ ਤੁਹਾਡੀ ਸਹੇਲੀ ਮੈਂ ਹਕੀਕਤ ਬਹੁਤ ਮਾਣ ਹੈ ਮੈਨੂੰ ਕਿ ਜਿਹੜਾ ਮੇਰਾ ਮੁਹੱਬਤ ਦਾ ਖਾਨ ਵਾਧਾ ਹੈ ਨਾ ਉਸ ਵਿੱਚ ਇਸ ਸ਼ਖਸੀਅਤ ਦਾ ਸਿਰ ਕਟਵਾਉਣਾ ਹੈ। ਅੱਛਾ ਇੱਕ ਹੋਰ ਬੜਾ ਸਾਡਾ ਸੋਸ਼ਲ ਮੀਡੀਆ 'ਤੇ ਇੱਕ ਐਕਟਿਵ ਔਰ ਬਹੁਤ ਅੱਛਾ ਲਿਖਾਰੀ ਹੈ
जनाब मलिक जमुर्द मिसम साहब। हाँ माशाल्लाह। और मैं तो इस नू अक्सा के गजल दा खास कर जड़ा है ना जनाब, थोड़ा जा मैं चप्पा आगा बतावा ना, गजल दा पायदार लिखारी ने ते एक और खूबी है, स्टेजर बहुत अच्छी है, स्टेजर भी है। और अगली गल एक और है कि आजकल बोली बड़ी सोहनी आख रहे हैं। मैं अगले दिन मुशायरे दे उत्ते वेख्या जनाब कि असा तो चलो दो दो चार चार बोलियां सुना के साइड ते होने, ते इन्ना मेरे ख्याल है पूरा 15 मिनट बोलियां ही जनाब बोलदे गए। और बहुत अच्छा है। हाँ ये मुहार जड़ा है ना ये बहुत सरगोधा दे विच बोली दा जड़ा रुझान आ गया, दे दाल बड़ी शाजी खुशी होंदी हकीकत है कि बोली शुरू हुई है इस साइड तो अपने रावी वाली साइड तो तुसी कर लो, ननकाणा साहब तो बोली शुरू हुई है, तो वह तिंजे अपना नसीर बलोच साहब तो होंदी हुई, तो वह हुण अज सरगोधे भी पहुँच गई है। तो इस सरगोधे विच बोली लिखण दा या आखण दा माण ते आदर जड़ा ना वो खुदा गरी किरामत करे नसीम इकबाल भट्टी इस गले की बड़े माण नाला ते हुंदे आण के यार बाकी सिनफां भी अपनी, लेकिन मोमिन शाह ने सरगोधे च पहली बारी पंजाबी दी बोली आखी। चलो बड़ी और मेरे वास्ते माण ए अवार्ड तुहाने मेरे वास्ते बड़ा वड्डा माण, मैं बड़े अवार्ड भला हो भी कदां कालियां होईयां पईयां ने ते हुण तां माशाल्लाह अज दे नौजवान जेड़ी बोली लिखदे भाई सिपरा बाजी असी सिपरा साहब बोली कोई लिखी तुसी भी अजे तक? बोली मैं अजे तक नहीं लिखी, नसीर बलोच दे तुसी शागिर्द हो के ते अजे तक हां, लेकिन मैं अजे तक नहीं, मैं अपने नहीं समझदी कि मैं। अच्छा चलो ठीक हो गया, उस्ताद नसीर बलोच दीआं बोलियां जेड़ियां ना कदी कदी तेल च तले नहीं पिकवड़े, बिछड़े दी गल कर, बिछड़े दी गल कर, हां ते कोठे उत्ते चढ़ के मैं वेखा छत मेरा भार। हां ओ इन्ना दी एक होर है के पर हट दरिया दिया पानिया मैं तेरे विच चन डूडने, क्या बात है उन्हां दा। ते अपना इन्ना दे मोहम्मद खान नासिर खरल साहब दी बड़े होए होए के कंड जद कंड सजना दे वल कीती उजाड़ल मुंह हो गया। अच्छा एक जड़ा ना उना दा ज़बान दा बोलन दा लहजा जड़ा है ना ननकाणा साहब एरिया दा। अच्छा एक चीज मैं वेखी शाह जी, ठेठ पंजाबी और भावें कोई चढ़द्या दे विच चढ़दे पंजाब दे विच बैठे होए चाहे जिथे भी बैठे होए उन्ना अपना लहजा जरा हथों तो हैंज नहीं कीता, पर उना दीआं किताबां दे नां जड़े ने हां जी उना दे नां बड़े सबादी ने हिडक। हाँ लफज ऐसे ऐसे वर्तने होए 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 उस जने। अच्छा मैनू ये दसो कि पंजाबी दे वधा वास्ते सानू सारी संगत नू रल मिल के की कुछ करना चाहिए की? अच्छा बात शहरी शाह जी वेखी है मैं बाजी उन्हां ते सवाल सॉरी मैं तुहाडी गल कट्टी, इरशाद संधु साहब इन्हां दी नवेकला जे रंग है, इरशाद संधु दा इक अपना वखरा मीटर बिल्कुल और बड़ा नवेकला मीटर, और मेरा ख्याल है उस मीटर नु लै के अजे तक होर टोर साडे जे भी नहीं टोर सके कोई, अल्लाह पाक जिंदगी देवे साडे उस बिरार। अच्छा बाजी जी पंजाबी जबान मैं ते अक्सा पंजाबी साडे वास्ते ना रहतल वास्ते ता सब तो पहले सानू मावां नु पंजाबी होना पौसी। बहुत अच्छी बात है, ठीक है ना। ते पंजाबी अदब वाल मेरा ख्याल है जड़े मतलब साड़ियाँ जड़िया फीमेल ने बहुत घट है हूँ, तो एक मैं हाफिजा शाह बैठी है मेरे को जो खुदा न खासता को गल हो जाए ना तो हो सकता कोई पुरानी या कि मैं माँ तो खैर बहुत पता सुना बे उर्दू नहीं बोलना तो वह बात पता की आखते बुरी बात बंदा पूछे को पलूता दे छड़े। मैं बाजी पूछ एक दिन पढ़ता प्यासूँ तो पता है कि पंजाबी नाल बड़े मुस्तनसर हुसैन तारड़ साहब बड़े जुड़े हैं पंजाबी नाल, और मेरे ख्याल के मुताबिक जितना पंजाबी तो उन्हें काम किया है ना शायद ही कोई खूबसूरत उन्होंने काम है। तो वह लिखते पे हैं कि मैं अफसोस होंदा है कि जदों पंजाबी मावं घर के बच्चे पंजाबी मतलब सिखाएं सारा घर घरेलू माहौल पंजाबी आंदा है, तो बस जदा किसी वंजना है ना किसी जगह के उत्ते शादी पर वंजना है या किसी पार्टी पर वंजना है तो जनाब उन्होंने चंगा भारती नप के पट के तो उन्होंने आखना है उत्ते पंजाबी नहीं बोलनी उर्दू बोलनी है। अच्छा जदा बात कोई गलती ना उन्हें पंजाबी बोल लेनी तो घर आके बाद चपेड़ा मारनी है घरों कुट के लै बैना घरों कुट के लै बैना तो उदो लिया के बाद कुटना उत्थे। हुण एक गल दसो कि उस बच्चे का केड़ा कसूर है जिसनू माप सिखाई पंजाबी है तो वह तो आधी पई वे तू मैं जी तेन सिखाई हो तू नहीं बोलनी
ਤੂੰ ਉੱਥੇ ਉਰਦੂ ਬੋਲਣੀ ਹੈ ਰਾਜ, ਤੁਸੀਂ ਖਾਸ ਗੱਲ ਮੈਂ ਇਹ ਆਖਿਆ ਨਾ ਰਾਜ ਬਾਈ ਕਿ ਸਾਨੂੰ ਸਭ ਤੋਂ ਪਹਿਲੇ ਮਾਵਾਂ ਨੂੰ ਪੰਜਾਬੀ ਆਉਣਾ ਪਊਗਾ। ਬਿਲਕੁਲ ਮਾਵਾਂ, ਬਿਲਕੁਲ ਅਗਰ ਵੇਖੋ ਪੰਜਾਬੀ ਮਾਵਾਂ ਹੈਨ ਤਾਂ ਵੱਧ ਆਪਣਾ ਮਾਣ ਬਰਕਰਾਰ ਰੱਖਣਾ ਪੌਸੀ, ਵੱਧ ਡਰ ਝਿਜਕ ਕੱਢਣੀ ਪੌਸੀ, ਬਿਲਕੁਲ ਰੂਹ ਵਿੱਚ ਪੰਜਾਬੀਅਤ ਰੱਖਣੀ। ਮੈਂ ਅੱਜ ਸ਼ਾਹ ਜੀ ਹੁਣੇ ਮੈਂ ਸੇਵ ਵੀ ਕੀਤਾ ਇੱਕ ਅਡੀਸ਼ਨਲ ਸੈਕਟਰੀ ਇਨ ਪੰਜਾਬ ਦੇ, ਉਹਨਾਂ ਬੜਾ ਸੋਹਣਾ ਇਬਰਾਰ ਦਾ ਦੌੜਾ ਪੜਿਆ ਔਰ ਬੜੀ ਵੱਡੀ ਮਹਿਫਲ। ਮੈਂ ਕੱਲ੍ਹ ਜਨਾਬ ਮੈਂ ਦਾਵਤ ਮਿਲੀ ਹੈ ਬਹੁਤ ਵੱਡਾ ਇੱਕ ਮਹਿਕਮਾ ਹੈਲਥ ਦਾ, ਸੋਰੀ ਮਹਿਕਮਾ ਦਾ ਹਾਈਵੇ ਦਾ, ਇੱਕ ਤਰੇ ਉਹਨਾਂ ਦੇ ਰਿਟਾਇਰ ਹੋਏ ਬੰਦੇ ਅਤੇ ਉਹਨਾਂ ਮੈਨੂੰ ਯਕਦਮ ਉਹਨਾਂ 9 ਵਜੇ ਸਵੇਰੇ ਮੈਨੂੰ ਕਾਲ ਕੀਤੀ ਕਿ ਜਨਾਬ ਤੁਸੀਂ ਆਉਣਾ ਅਤੇ ਕੰਪੇਅਰਿੰਗ ਕਰਨੀ ਹੈ ਤੁਸੀਂ ਪੰਜਾਬੀ ਦੇ ਵਿੱਚ। ਬਹੁਤ ਅੱਛੀ ਬਾਤ। ਔਰ ਤਰੇ ਉਹਨਾਂ ਦੇ ਸੈਕਟਰੀ ਆ ਰਹੇ ਹਨ ਜਿਹੜੇ ਕਿ ਉਹਨਾਂ ਨੂੰ ਅਲਵਿਦਾ, ਅਤੇ ਮੈਨੂੰ ਐਡੀ ਖੁਸ਼ੀ ਹੋਈ। ਮੈਂ ਆਖਿਆ ਮੈਂ ਸੋਰੀ ਕੀਤਾ, ਮੈਂ ਆਖਿਆ ਮੇਰੀ ਤਿਆਰੀ ਕੋਈ ਨਹੀਂ ਜੀ, ਮੈਂ ਰਾਤੀ ਸ਼ਾਦੀ ਤੋਂ ਆਇਆ ਅਤੇ 2 ਘੰਟਿਆਂ 'ਚ ਮੇਰੇ ਕੋਲ ਕੁਛ ਨਹੀਂ ਹੋ ਸਕਦਾ। ਫੋਨ ਕਰਿਆ ਮੈਂ ਫੂਕ ਮਾਰਾਂ। ਅੱਛਾ ਬਾਤ ਉਹਨਾਂ ਬਾਰੇ ਲਈ ਕੀਤਾ। ਔਰ ਮੈਨੂੰ ਹਕੀਕਤ ਹੈ ਕਿ ਯਕੀਨ ਕਰੋ ਕਿ ਮੈਨੂੰ ਬੜਾ ਬੜੀ ਖੁਸ਼ੀ ਹੋਈ ਹੈ ਕਿ ਸ਼ੁਕਰ ਹੈ ਕਿ ਉਹ ਸਪੈਸ਼ਲ ਆਖ ਰਹੇ ਹਨ ਕਿ ਜਨਾਬ ਪੰਜਾਬੀ ਦੇ ਵਿੱਚ ਆ ਕੇ ਕੰਪੇਅਰਿੰਗ ਕਰਨੀ ਹੈ। ਬੜੀ ਖੂਬਸੂਰਤ ਗੱਲ ਹੈ। ਅਤੇ ਅਸੀਂ ਇਹ ਵੇਖਦੇ ਪਿਆ ਅਡੀਸ਼ਨਲ ਸੈਕਟਰੀ ਪੰਜਾਬ ਦੀ ਦੌੜਾ ਪੜਨਾ ਇਬਰਾਰ ਦਾ, ਬੜੀ ਵੱਡੀ ਮਹਿਫਿਲ ਦੇ ਵਿੱਚ ਉੱਥੇ ਜਨਾਬ ਸੈਕਟਰੀ ਸੈਕਟਰੀ ਆਣ ਤੇ ਸਾਰੇ, ਤੇ ਵੱਧ ਜਨਾਬ ਇੱਥੇ ਮੈਂ ਦਾਵਤ ਮਿਲਣੀ ਕਿ ਪੰਜਾਬੀ ਕੰਪੇਅਰਿੰਗ ਕਰਨੀ। ਮੈਂ ਆਖਦਾ ਕਿ ਮਾਸ਼ਾਅੱਲਾ ਸਾਡੀ ਜਿਹੜੀ ਇਹ ਪੰਜਾਬੀ ਹੈ ਇਹ ਵਧਾਨ ਦੀ ਤਰਫ ਜਾ ਰਹੀ ਹੈ। ਰਾਜ ਸਭ ਤੋਂ ਪਹਿਲੀ ਬਾਤ ਤੇ ਹੈ ਬਾਜੀ ਕਲਾਮ ਬਾਜੀ ਕੋਲ ਅਸਾਂ ਹੋਰ ਸੁਣਨਾ ਹੈ, ਲਾਜ਼ਮੀ ਬਾਤ ਹੈ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਨਾ, ਉਹਨਾਂ ਨੂੰ ਸਾਰੇ ਇਲਮ ਸਿਖਾਉਣੇ ਚਾਹੀਦੇ ਨੇ ਔਲਾਦ ਕੋਲ, ਖਾਸ ਕਰ ਧੀ ਕੋਲ ਜਿਤਨਾ ਇਲਮ ਹੋਵੇ ਨਾ ਉਹ ਥੋੜ੍ਹਾ ਹੁੰਦਾ ਹੈ ਮੇਰੇ ਖਿਆਲ ਦੇ ਮੁਤਾਬਕ। ਹੁਣ ਤੁਸੀਂ ਭੈਣ ਅਸੀਂ ਸ਼ਾਇਦ ਤੁਹਾਨੂੰ ਯਾਦ ਹੋਵੇ ਜਿਸ ਵੇਲੇ ਤੁਹਾਡਾ ਬਚਪਨ ਆ, ਜਿਸ ਵੇਲੇ ਮਾਊ ਦੀ ਝੋਲੀ 'ਚ ਹੁੰਦੇ ਆ ਨਾ, ਤਾਂ ਉਸ ਵੇਲੇ ਤੁਹਾਨੂੰ ਅੰਗਰੇਜ਼ੀ ਦਾ ਪਾੜਾ ਕਦੀ ਨਾ ਪੜਾਇਆ ਗਿਆ, ਸੁਲਤਾਨ ਬਾਹੂ ਦੇ ਬੈਤ ਪੜ੍ਹ ਕੇ ਸੁਣਾਏ ਜਾਂਦੇ ਸਨ। ਉਸ ਤੋਂ ਬਾਅਦ ਇਹ ਕਿ ਅੱਲਾ ਉਹ ਵੀ ਉਸ ਸੀ ਤਾਂ ਉਹਦੇ 'ਚ ਵੀ ਪੰਜਾਬੀ ਮਿਕਸ ਸੀ, ਸਾਰੇ ਦੇ ਸਾਰੇ ਬੈਤ ਵਾਰਿਸ ਸ਼ਾਹ ਦੇ ਉਸ ਸਨ, ਹੁਸੈਨ ਬੈਤ ਆਪਣੀ ਜਗ੍ਹਾ ਤੇ ਸ਼ਾਹ ਜੀ ਹੋ ਗਏ। ਕੱਚੀ ਤੇ ਪੱਕੀ ਰੋਟੀ ਜਿਹੜੀ ਹੈ, ਹਾਂ ਪੱਕੀ ਰੋਟੀ ਹੋ ਗਈ। ਕੋਈ ਜੇ ਕੋ ਪੁੱਛੇ ਇਮਾਨ ਦੀਆਂ ਸਿਫਤਾਂ ਕਿਤਣੀਆਂ ਹਨ, ਤੂੰ ਆਖ ਜੀ ਦੋ। ਤੇ ਹੁਣ ਅੱਜ ਕੱਲ੍ਹ ਨਾਲ ਅੰਗਰੇਜ਼ੀ ਟ੍ਰਾਂਸਲੇਸ਼ਨ ਉਹ ਲੱਥਾ ਕੀਤਾ। ਚਲੋ ਜੀ ਅੱਲਾ ਕਰੇ ਕਿ ਸਾਡੀਆਂ ਹੁਣ ਤਾਂ ਅਸੀਂ ਅੱਗੇ ਆਖਦੇ ਆਸੇ ਨਾ ਤਾੜੀਆਂ, ਬੱਚੇ ਨੂੰ ਸਿਖਾਉਂਦੇ ਆਸੇ ਤਾੜੀਆਂ ਤੋਂ ਤਾੜੀ ਮਰਿਆਂਦੇ ਹੁੰਦੇ, ਤੇ ਹੁਣ ਅਸੀਂ ਪਤਾ ਕੀ ਆਖਦੇ ਬੱਚੇ ਨੂੰ ਕਲੈਪਿੰਗ। ਔਰ ਅਗਲੀ ਗੱਲ ਇੱਕ ਹੋਰ, ਕਲੈਪਿੰਗ ਦੇ ਨਾਲ ਆਉਂਦੇ ਨੇ ਕਿ ਚੁੰਡ ਪਟਾਈਂਦੀਆਂ ਨਾ, ਐ ਉਂਗਲ ਵਾਲੇ ਮੋਬਾਈਲ ਸਾਡੀ ਤਰੱਟੀ ਚੌੜ ਕਰ ਛੱਡੀ, ਇਹ ਲੋ ਬੇਟਾ ਟੌਮੈਂਟ ਜਾਰੀ ਦੇਖੋ ਬਾਈ, ਇਹਨੂੰ ਚਾਚੇ ਬਾਬਾ ਫਿਰ ਦਿਆ ਸਿਰ ਨੂੰ ਪੀੜ ਆਉਂਦੀ, ਇਹਨੂੰ ਫਲਾਂ ਜੇ ਨਾ ਬਿਲਾਓ, ਸਮੋਸਿਆਂ ਵਾਲੇ ਕਾਰਟੂਨ ਨਹੀਂ, ਉਹ ਕਾਰਟੂਨ ਦਿਖਾਓ ਬੱਚੇ ਕੋ ਤੇ ਬੀਬੀਆਂ ਪੈਂਪਰ ਲਾ ਕੇ ਸਕੂਲ ਨੇ ਚਾਹ। ਬਾਜੀ ਅਸੀਂ ਸਿਪਰਾਏ ਹੀ ਤਾਂ ਫਰਮਾ ਰਹੇ ਨਾ ਕਿ ਪਹਿਲੇ ਮਾਂ ਨੂੰ ਪੰਜਾਬੀ ਆਉਣਾ ਪੌਸੀ ਔਰ ਪੰਜਾਬੀ ਤੇ ਪਾਰਾ ਦੇਣਾ ਪੌਸੀ, ਲੋਟ ਬਣਨਾ ਪੌਸੀ ਔਲਾਦ ਨੂੰ ਰੱਖਿਆ ਪੰਜਾਬ ਪੰਜਾਬੀ ਦੇ ਉੱਤੇ ਉੱਠਣਾ ਪੌਸੀ, ਉਹਨੂੰ ਧੋਣਾ ਪੌਸੀ, ਪੈਂਪਰ ਲਾ ਕੇ ਸਵਾਣਾ ਨਾ ਪੌਸੀ। ਹਾਂ ਕਾਲ ਲੈ ਲਈਏ ਜੀ ਜੀ। ਅਸਲਾਮ ਅਲੈਕੁਮ। ਵਾਲਸਾ ਯਾਰ ਆਸਾ ਖਲੂਸ ਪਰ ਅਸਲਾਮ ਜੀ, ਬੜਾ ਮਜ਼ਾ ਆ ਰਿਹਾ, ਬਹੁਤ ਸਕੂਨ ਆ ਰਿਹਾ, ਤੇ ਸ਼ਾਹਰਾ ਮੇਰੀ ਤਰਫੋਂ ਜੀ ਗੋਡੇ ਹੱਥ ਲਾ ਕੇ ਸਲਾਮ। ਕਰੀਮ ਮਾਲਕ ਤੁਹਾਨੂੰ ਸਲਾਮਤ ਰੱਖੇ, ਆਪਣਾ ਨਾਮ ਦੱਸੋਗੇ? ਮਾਜੀ ਸਾਹਿਬਾ ਮੇਰਾ ਸਪੈਸ਼ਲ ਸਲਾਮ ਜੀ, ਬੜੀਆਂ ਬੜਾ ਦਿਲ ਖੁਸ਼ ਹੋਇਆ ਜਨਾਬ। ਆਪਣਾ ਨਾਮ ਦੱਸੇ ਸੋ ਸਰ। ਮਲਕ ਸ਼ਹਾਦਤ ਸਾਹਿਬ, ਮੈਂ ਤਾਂ ਹੁਣ ਸਿਆਤੀ ਬੈਠਾ ਸੂ, ਮੈਂ ਆਖਿਆ ਹੁਣ ਆਪਣਾ ਨਾਮ ਆਪ ਦੱਸਣ ਜਨਾਬ। ਵਾਦੀਏ ਸੋਣ ਤੋਂ ਜੀ ਆਇਆਂ ਨੂੰ ਜਨਾਬ। ਮਲਕ ਸਾਹਿਬ ਜਿਉਂਦੇ ਵਸਦੇ ਰਹੋ। ਅੱਛਾ ਇੱਕ ਤਾਂ ਕੋਈ ਦੋ ਸ਼ੇਰ ਸੁਣਾਓ, ਤੇ ਉਸ ਤੋਂ ਬਾਅਦ ਮੈਨੂੰ ਇਹ ਦੱਸੋ ਕਿ ਸਾਡੀਆਂ ਜਿਹੜੀਆਂ ਸ਼ਾਦੀਆਂ ਦੇ ਉੱਤੇ। ਅੱਛਾ ਆਖਰੀ ਕਾਲ ਹੈ ਜਨਾਬ, ਕਾਲ ਜਿਹੜੀ ਹੈ ਅੱਗੋਂ ਤੋਂ ਅਸੀਂ ਮਾਜ਼ਰਤ ਕਰਦੇ ਪਏ ਜੀ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਜੀ। ਸ਼ਾਹ ਜੀ ਦੋਵਾਂ ਹੱਥਾਂ ਨਾਲ ਸਲੂਟ, ਸ਼ਾਹ ਜੀ ਤੁਹਾਨੂੰ ਦੋਵਾਂ ਹੱਥਾਂ ਨਾਲ ਸਲੂਟ। ਹਜ਼ੂਰ ਆਪਣਾ ਨਾਂ ਦੱਸੋ ਜੀ। ਮੁਹੰਮਦ ਫੈਸਲ ਗੱਲ ਕਰ ਰਿਹਾ, ਚੱਕ ਨੰਬਰ 43 ਸ਼ਮਾਲੀ ਤੋਂ। ਅੱਲਾ ਤਾਲਾ ਤੁਹਾਨੂੰ ਖੁਸ਼ ਰੱਖੇ, ਅੱਲਾ ਤਾਲਾ ਤੁਹਾਨੂੰ ਕਾਇਮ ਹੋ ਦਾਇਮ ਰੱਖੇ, ਤੁਹਾਡਾ ਸਾਇਆ ਕਰੀ ਮਾਲਕ ਤੁਹਾਨੂੰ ਸਲਾਮਤ ਰੱਖੇ ਸਹੀ, ਤੇ ਮੇਰੀ ਹਯਾਤੀ ਮਾਣੋ ਜਿਉਂਦੇ ਵਸਦੇ ਰਹੋ। ਅੱਛਾ ਦੋ ਸ਼ੇਰ ਸੁਣਾਓ, ਤੇ ਉਸ ਤੋਂ ਬਾਅਦ ਜਿਹੜਾ ਮੇਰਾ ਸਵਾਲ ਹੈ ਨਾ ਉਹ ਇਹ ਕਿ ਸਾਡੀਆਂ ਜਿਹੜੀਆਂ ਪੁਰਾਣੇ ਦੌਰ ਦੀਆਂ ਸ਼ਾਦੀਆਂ ਦੀਆਂ ਰਸਮਾਂ ਰਿਵਾਜ ਜਿਹੜੇ ਹੁੰਦੇ ਹਨ, ਤੁਸਾਂ ਤੇ ਬੜੇ ਖੂਬਸੂਰਤ ਤਰੀਕੇ ਨਾਲ ਆਪਣੇ ਬੱਚੇ ਦੇ ਉਹ ਸਾਰੇ ਜਿਹੜੇ ਨਾ ਉਹ ਸ਼ਗਨ ਪੂਰੇ ਕੀਤੇ। ਬਿਲਕੁਲ ਜੀ ਅਲਹਮਦੁਲਿਲਾਹ। ਤੇ ਕੀ ਮਹਿਸੂਸ ਕਰਦੇ ਹੋ ਅੱਜ ਕੱਲ ਦੇ ਔਰ ਇਸ ਦੇ ਨਿਜ਼ਾਮ ਦੇ ਵਿੱਚ? ਸਾਡੀ ਰਹਿਤ ਲਈ ਸ਼ਾਹ ਜੀ ਅਜੇ ਤੱਕ ਮੌਜੂਦ ਇਹਨਾਂ ਜਨਾ ਪੂਰੇ ਦਾ ਪੂਰਾ ਕੀਤਾ ਨਹੀਂ ਜੰਗ ਔਰ ਸਰਗੋਦਾ ਇਸ ਦੇ ਵਿੱਚ। ਮੈਂ ਆਖਦਾ ਕਿ ਜਿਤਨੀ ਰਹਿਤ ਲੈ ਨਾ, ਰਹਿਤ ਦਾ ਤ੍ਰੈ ਹਿੱਸੇ ਜਿਹੜੀ ਰਹਿਤ ਅਜੇ ਤੱਕ ਮੌਜੂਦ ਵਧੀ, ਕੋਈ ਇੱਕ ਹਿੱਸਾ ਵਿੱਚੋਂ ਨਿਕਲ ਗਈ ਹੋਵੇ ਨਾਲ ਰਲਾ ਕੇ ਪੂਰਾ ਕੀਤਾ ਜੀ। ਬਿਸਮਿਲ੍ਲਾ। ਅੱਛਾ ਬਿਸਮਿਲ੍ਲਾ ਜੀ ਥੋੜਾ ਜਿਹਾ ਗੁਜ਼ਾਰਿਸ਼ ਤੁਹਾਡੇ ਅੱਗੇ ਕਰ ਸਕਾਂ ਕਿ ਜਿਹੜਾ ਸਾਡਾ ਪਲੇਟਫਾਰਮ ਹੈ
ਇਸ ਦੇ ਉੱਤੇ ਜਿਹੜੀ ਸ਼ਾਇਰੀ ਹੈ ਤੇ ਅਸੀਂ ਹਕੂਮਤ ਤੇ ਕਦੀ ਨਹੀਂ ਸੁਣਾਈ ਕੋਈ ਕਿਸੇ ਕਿਸਮ ਦੀ ਤਨਕੀਦੀ ਜਿਹੜਾ ਨਾ ਮਜ਼ਬੀ ਔਰ ਜਿਹੜਾ ਹਾਂ ਅਸੀਂ ਇੱਕ ਦੂਸਰੇ ਤੇ ਲਾਜ਼ਮੀ ਅਸਾਂ ਇੱਕ ਦੂਸਰੇ ਦਾ ਜਿਹੜਾ ਨਾ ਜੋ ਇੱਕ ਦੂਏ ਨੂੰ ਗਿਰਬਾਨ ਲਾਜ਼ਮੀ ਅਸੀਂ ਵਿਖਾਣਾ ਹੈ ਉਹ ਵਿਖਾ ਦੋ ਸਾਡਾ ਹੱਕ ਵੀ ਬਣਦਾ ਹੈ ਅਦੀਬ ਦਾ ਅਦੀਬ ਦਾ ਹੱਕ ਬਣਦਾ ਤੇ ਥੋੜਾ ਜਿਹਾ ਤਨਕੀਦੀ ਜਿਹੜਾ ਨਾ ਨਿਜ਼ਾਮ ਅਲਹਮਦੁਲਿਲਾ ਤਨਕੀਦੀ ਮੇਰਾ ਮਿਜ਼ਾਜ ਵੀ ਨਹੀਂ ਹਾਂ ਲਿਖਣਾ ਵੀ ਨਹੀਂ ਚਾਹੀਦਾ ਜੀ ਲਿਖਣਾ ਵੀ ਨਹੀਂ ਤੇ ਲਿਖਿਆ ਵੀ ਨਹੀਂ ਜਿਸ ਦਾ ਕੰਮ ਉਸੇ ਕੋ ਸਾਜੇ ਲਿਖਿਆ ਵੀ ਨਹੀਂ ਤੇ ਮੇਰਾ ਮਿਜ਼ਾਜ ਵੀ ਨਹੀਂ ਅੱਛੀ ਗੱਲ ਹੈ ਅੱਛੀ ਗੱਲ ਹੈ ਜੀ ਕਹੇ ਕਿ ਬਹਾਰਾਂ ਲੁੱਟੀਆਂ ਲੁੱਟੀਆਂ ਹਨ ਹੈ ਦਿਲ ਜ਼ਖਮੀ ਨਾ ਕਿਉਂ ਰੋਵਾਂ ਅੱਛਾ ਗੁਲਾਬੋਂ ਨੀਰਾਂ ਫੁੱਟੀਆਂ ਹਨ ਹੈ ਦਿਲ ਜ਼ਖਮੀ ਨਾ ਕਿਉਂ ਰੋਵਾਂ ਅੱਛਾ ਤੇ ਕਦੇ ਗੁਲਜ਼ਾਰ ਖਿੜਦੇ ਹਨ ਮੁਹੱਬਤ ਤੇ ਲਤਾਫਤ ਦੇ ਵਾਹ ਵਾਹ ਨਿਗਾਹਾਂ ਦੀਦੋਂ ਬੁੱਟੀਆਂ ਹਨ ਹੈ ਦਿਲ ਜ਼ਖਮੀ ਵਾਹ ਵਾਹ ਬੁੱਟੀਆਂ ਦਾ ਜਵਾਬ ਨੇ ਵਾਹ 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 ਫਿਰ ਸ਼ੇਰ ਆਖੋ ਵਾਹ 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 ਕਦੇ ਗੁਲਜ਼ਾਰ ਖਿੜਦੇ ਹਨ ਬਹੁਤ ਅੱਛਾ ਮੁਹੱਬਤ ਤੇ ਲਤਾਫਤ ਦੇ ਨਿਗਾਹਾਂ ਦੀਦੋਂ ਬੁੱਟੀਆਂ ਹਨ ਹੈ ਦਿਲ ਜ਼ਖਮੀ ਨਾ ਕਿਉਂ ਰੋਵਾਂ ਆਹਾ ਤੇ ਜਿਗਰ ਨੂੰ ਚੀਰ ਦਿੰਦੇ ਹਨ ਤੇ ਫਟ ਵੀ ਸੇਣ ਨਹੀਂ ਦਿੰਦੇ ਅੱਛਾ ਜਿਗਰ ਨੂੰ ਚੀਰ ਦਿੰਦੇ ਹਨ ਤੇ ਫਟ ਵੀ ਸੇਣ ਨਹੀਂ ਦਿੰਦੇ ਤੇ ਪੀੜਾਂ ਚੀਕ ਉੱਠੀਆਂ ਹਨ ਹੈ ਦਿਲ ਜ਼ਖਮੀ ਨਾ ਕਿਉਂ ਰੋਵਾਂ ਪੀੜਾਂ ਦਾ ਚੀਕਣ ਵੱਖਰਾ ਹੈ ਕਿਆ ਬਾਤ ਹੈ ਨਵੀਂ ਗੱਲ ਹੈ ਵਾਹ ਵਾਹ ਤੇ ਕਿਤਾਬਾਂ ਛੱਡ ਕੇ ਹੱਥਾਂ ਵਿੱਚ ਕਲਾਸ਼ਨ ਕੋਫਾਂ ਫੜ ਲਈਆਂ ਬਹੁਤ ਅੱਛਾ ਕਿਤਾਬਾਂ ਛੱਡ ਕੇ ਹੱਥਾਂ ਵਿੱਚ ਕਲਾਸ਼ਨ ਕੋਫਾਂ ਫੜ ਲਈਆਂ ਅਸੀਂ ਸੱਜ ਕਲਮਾਂ ਤਰੁੱਟੀਆਂ ਹਨ ਹੈ ਦਿਲ ਜ਼ਖਮੀ ਨਾ ਕਿਉਂ ਵੱਧ ਆਖੋ ਜੀ ਵੱਧ ਆਖੋ ਕਿਤਾਬਾਂ ਛੱਡ ਕੇ ਹੱਥਾਂ ਵਿੱਚ ਕਲਾਸ਼ਨ ਕੋਫਾਂ ਫੜ ਲਈਆਂ ਬਹੁਤ ਆਲਾ ਅਸੀਂ ਸੱਜ ਕਲਮਾਂ ਤਰੁੱਟੀਆਂ ਹਨ ਹੈ ਦਿਲ ਜ਼ਖਮੀ ਨਾ ਕਿਉਂ ਰੋਵਾਂ ਆਪਣੇ ਸਾਹਿਬਜ਼ਾਦੇ ਦੀ ਸ਼ਾਦੀ ਕੀਤੀ ਤੇ ਲਾਹੌਰ ਜਿਹੜੀ ਤੁਸੀਂ ਨਾ ਲੋਕ ਧਾਦੇ ਨਾ ਬਰਾਤ ਲਾਹੌਰ ਜਿਹੜੀ ਤੁਸੀਂ ਜੰਝ ਜਿਹੜੀ ਲੈ ਗਏ ਉਹ ਜੰਝ ਕਿਵੇਂ ਢੋਈ ਆ ਜੰਝ ਢੋਈ ਪਈ ਲਾਹੌਰ ਸ਼ਾਦੀ ਕੀਤੀ ਬੱਚੇ ਦੀ ਅੱਛਾ ਤੇ ਉਹਨਾਂ ਦਾ ਮਾਹੌਲ ਇੰਝ ਆਈ ਵੀ ਉਹਨਾਂ ਜਿਹੜੇ ਨਾ ਚੱਕ ਜਾਂ ਆਪਣੇ ਪਿੰਡ ਜਾਂ ਉਹਨਾਂ ਵੇਖਿਓ ਹੀ ਕੋਈ ਨਾ ਅੱਛਾ ਮੈਨੂੰ ਉਸ ਬੱਚੀ ਪਹਿਲੀ ਵਾਰੀ ਆ ਕੇ ਕਣਕ ਦਾ ਸਿੱਟਾ ਸਾਡੇ ਘਰ ਵੇਖਿਆ ਬਹੁਤ ਅੱਛਾ ਅੱਛਾ ਠੀਕ ਹੈ ਨਾ ਬੱਚੇ ਨੂੰ ਮੈਂ ਆਖਿਆ ਵਿਕਰਮਾ ਲਿਆ ਗੱਲ ਇਹ ਸ਼ਾਦੀ ਮੈਂ ਕਰਨੀ ਪੂਰੀ ਪੰਜਾਬੀ ਰਹਿਤਲ ਨਾਲ ਬਹੁਤ ਅੱਛਾ ਕਿਉਂਕਿ ਮੇਰੇ ਤੋਂ ਛੋਟੀਆਂ ਪਹਿਲੇ ਮੇਰੀਆਂ ਬਹਿਣਾਂ ਦੀ ਸ਼ਾਦੀ ਹੋਈ ਤੇ ਆਖਣ ਜੋ ਹੋਟਲਾਂ 'ਚ ਕਰਨੀ ਹੈ ਅਸਾਂ ਆਖਿਆ ਮੈਂ ਬਲਕਿ ਉਹਨਾਂ ਨੂੰ ਖਾਸ ਤੌਰ 'ਤੇ ਸਲੀਮ ਬਰਾ ਭਈ ਤੀਆਂ ਹੋਟਲਾਂ 'ਚ ਟੁਰਦੀਆਂ ਚੰਗੀਆਂ ਨਹੀਂ ਬਹੁਤ ਅੱਛਾ ਅਸਾਂ ਡੋਲੀ 'ਚ ਪਾਣੀਆਂ ਨੇ ਤੇ ਘਰੋਂ ਤੋਰਨੇ ਬਹੁਤ ਖੂਬਸੂਰਤ ਡੋਲੀਆਂ 'ਚ ਪਾਈਆਂ ਸੀ ਮੈਂ ਆਪ ਵੀ ਭਈ ਛੋਟੀਆਂ ਵੀ ਜਿਹੜੀਆਂ ਸਾਰੀਆਂ ਡੋਲੀ 'ਚ ਪਾਈਆਂ ਟੋਰੀਆਂ ਤੀਆਂ ਪੁੱਤਰ ਦੀ ਸ਼ਾਦੀ ਕੀਤੀ ਜੀ ਉਹਦੇ ਛੇਕ ਰਿਵਾਜ਼ ਨੂੰ ਮੌਕੇ ਹੋਇਆ ਤੁਹਾਡਾ ਤੁਹਾਨੂੰ ਵੀ ਪਤਾ ਸੀ ਪਤਾ ਨਹੀਂ ਇੱਥੇ ਤੁਹਾਡੇ ਵੱਲ ਵਧਾਇਆ ਕਿ ਨਹੀਂ ਸਾਡੇ ਵਾਲੇ ਪਾਸੇ ਉਹ ਮੌਕੇ ਹੋਇਆ ਸੁਹਾ ਬਣਾਉਂਦੇ ਹਨ ਅੱਛਾ ਜਿਹੜਾ ਨਾ ਗੱਭਰੂ ਹੁੰਦਾ ਸੀ ਨਾ ਜਿਹੜਾ ਦੁੱਲਾ ਜਿਹੜਾ ਉਹਦਾ ਸੁਹਾ ਬਣਾਉਂਦੇ ਹਨ ਉਹ ਨਾ ਨਾਈਟ ਹੁੰਦੇ ਹੁੰਦੇ ਹਨ ਉਹ ਸੁਹਾ ਸੁਹਾ ਇੰਜ ਹੁੰਦਾ ਵੀ ਚਿੱਟੇ ਕੱਪੜੇ ਉੱਤੇ ਨਾ ਕੋਈ ਮੁਖਤਲਿਫ ਰੰਗ ਪਾ ਕੇ ਅੱਛਾ ਤੇ ਉਹ ਬਣਾਇਆ ਹੋਇਆ ਹੁੰਦਾ ਸੀ ਤੇ ਉਹ ਢੋਂਦੇ ਹਨ ਤੇ ਉਹ ਮੁੜੋ ਅੱਗੂ ਜਿਹੜਾ ਦੁੱਲਾ ਹੈ ਉਹ ਗਰੂ ਆਪਣੇ ਘਰੋਂ ਪਾ ਕੇ ਸਾਹਰੇ ਘਰੋਂ ਸੁਹਾ ਹੀ ਆਉਂਦਾ ਈ ਤੇ ਸਾਹਰੇ ਅੱਗੋਂ ਕੱਪੜੇ ਪਵਾਉਂਦੇ ਹਨ ਅੱਛਾ ਨਵੇਂ ਵਾਹ ਬਾਈ ਵਾਹ ਯਾਨੀ ਜਿਹੜਾ ਮਤਲਬ ਮੇਰੀ ਸ਼ਾਦੀ ਤੇ ਇਹ ਬਾਜੀ ਨਾ ਮੈਂ ਤੁਹਾਨੂੰ ਥੋੜਾ ਜਿਹਾ ਸੂਹੇ ਤੋਂ ਮੈਂ ਦੱਸਦਾ ਕਿ ਜਦੋਂ ਸਾਡੇ ਕੋਲ ਇੱਥੇ ਸਰਗੋਧੇ ਦੇ ਵਿੱਚ ਨਾ ਜੰਗ ਦਾ ਹੋ ਸੀ ਜਦੋਂ ਮੰਗੇਵਾ ਢਵੀਂਦਾ ਆਈ ਨਾ ਤਾਂ ਉਹਨਾਂ ਅੱਗੋਂ ਰੰਗ ਕੱਚੇ ਬਣਾ ਕੇ ਰੱਖੇ ਆਉਂਦੇ ਹਨ ਤੇ ਮੈਂ ਅਜੇ ਤੱਕ ਯਾਦ ਹੈ ਅਸਾਂ ਮਾਮੇ ਦਾ ਇੱਕ ਮੰਗੇਵਾ ਲੈ ਕੇ ਗਿਆ ਸੀ ਅਤੇ ਉਸ ਵਕਤ ਸਾਈਕਲ ਹਨ ਸਾਈਕਲਾਂ 'ਤੇ ਜ਼ਿਆਦਾਤਰ ਮਤਲਬ ਹੈਗੇ ਉਸੇ ਅੱਛਾ ਉਹ ਵਕਤ ਉਹਨਾਂ ਇੱਕ ਅਸਾਂ ਸਾਰੇ ਆਖਿਆ ਵੀ ਅਸਾਂ ਤੁਹਾਡੇ ਕੋਲ ਰੰਗ ਨਹੀਂ ਸਟਾਵਣਾ ਇਹਨਾਂ ਇੱਥੋਂ ਚੈਲੰਜ ਕੀਤਾ ਵੀ ਤੁਸੀਂ ਰੰਗ ਜਿਹੜਾ ਨਾ ਉਹਨਾਂ ਇੱਕ ਬੜਾ ਨਵੇਕਲਾ ਜਿਹਾ ਕੰਮ ਕੀਤਾ ਕਿ ਜਨਾਬ ਬੰਦਾ ਉਹਨਾਂ ਇੱਕ ਲਿਵਾਂਜ ਕੇ ਸਾਈਕਲਾਂ ਦੀ ਉਹਨਾਂ ਹਵਾਵਾਂ ਘਾਟ ਸੱਟੀਆਂ ਸਾਰਿਆਂ ਦੀਆਂ ਉੱਥੋਂ ਜਦੋਂ ਮੱਲੇ ਨਾ ਜਦੋਂ ਮੱਲੇ ਤੇ ਸਾਈਕਲਾਂ ਆਪਣੀਆਂ ਉਹਨਾਂ ਸੰਭਾਲੀਆਂ ਤਾਂ ਅੱਗੋਂ ਸਾਈਕਲਾਂ ਤਾਂ ਪੰਚਰ ਖਲੀਆਂ ਮਤਲਬ ਹਵਾ ਕੋਈ ਨਹੀਂ ਆਏ ਉਹਨਾਂ ਰੱਜ ਕੇ ਉੱਤੇ ਦੇਚਕੀਆਂ ਤੇ ਬਾਲਟੀਆਂ ਨਾਲ ਰੰਗ ਸੱਟੇ ਹੁਣ ਸੁਣਾ ਜਦੋਂ ਸ਼ਾਦੀ ਹੋਈ ਆਈ ਨਾ ਅਸਾਂ ਸਪੈਸ਼ਲ ਚਿੱਟੇ ਸੂਟ ਸਿਵਾਇਆ ਸਾਰੀਆਂ ਬਹਿਣਾ ਵੀ ਸਾਤੇ ਰੰਗ ਪਵਣੀ ਹੈ ਵਾਹ ਭਾਈ ਵਾਹ ਉਹਨਾਂ ਮੁੜ ਸਾਨੂੰ ਚੰਗਾ ਰੰਗੇ ਆਈ ਗੁਲਾਬੀ ਰੰਗ ਨਾਲ ਅੱਛਾ ਉਹ ਤੁਹਾਨੂੰ ਦੱਸਦੀ ਪਈ ਔਰ ਸੁਹਾ ਹੁਣ ਤਾਂ ਰਿਵਾਜ਼ ਕੋਈ ਨਹੀਂ ਰਿਹਾ ਮੈਂ ਕਿਹਾ ਮੈਂ ਤਾਂ ਪੁੱਤਰ ਨੂੰ ਸੁਹਾ ਪਵਾਉਣਾ ਹੀ ਪਵਾਉਣਾ ਠੀਕ ਕੀਤਾ ਅਸੀਂ ਪਰ ਉਹ ਘਰ ਮਤਲਬ ਸਾਡੀ ਆਪਣੀ ਮੀਰਜ਼ਾਦੀ ਆਈ ਉਸ ਸੁਹਾ ਰੰਗਿਆ ਨਾਲ ਉਹਨਾਂ ਸੂਏ ਦੇ ਗੀਤ ਗਾਏ ਬਾਬਾ ਨਾਲ ਉਹਨਾਂ ਮਤਲਬ ਉਹਨੂੰ ਲਾਗ ਲਏ ਉਹਨਾਂ ਆਪਣੇ ਉਹ ਲੈ ਕੇ ਤੇ ਸੁਹਾ ਜਿਹੜਾ ਉਹ ਆਪਣਾ ਉਸ ਤੇ ਮਹਿੰਦੀ ਤੇ ਅਸਾਂ ਮੈਂ ਉਹਨੂੰ ਪੁੱਤਰ ਨੂੰ ਮੁੜ ਯਾਨੀ ਸ਼ਾਦੀ ਦੇ ਦਿਨ ਤੱਕ ਮੁੜ ਦੋ ਦਿਨ ਤਿੰਨ ਦਿਨ ਉਹ ਸੁਹਾ ਉਸ ਪਾਈ ਰੱਖਿਆ ਗਾਨਾ ਸੁਹਾ ਛੁਰੀ ਹੱਥ ਜਿਹੜੀ ਹੁੰਦੀ ਆਈ ਉਹ ਬਣਾ ਕੇ ਦਿੱਤੀ
और अल्लाह ओदी जिंदगी करे उन सलामत रखे। उस भी ये नहीं आख्या भी मां ए हुन मैं की करा, वो बड़ा खूबसूरत काम किया। हां उस जेड़ा है ना उस जिवें मैं आखी गई हां नशा जी, अच्छा उस इंजे किया वत असि जसे बहना दियां दे लाग भी आंदे जी, अल्हम्दुलिल्लाह लाग और गड़ोली भरी ओदी। अच्छा गड़ोली भी भरी एक रह गया साडी रस्म आंदी है चक्की चोंग। अच्छा अच्छा ओ चक्की चोंग, चक्की चोंग हां ओ साडी रस्म आंदी है ओ रह गई है क्योंकि असि पुआने चासे ते पिंड ते। अच्छा ओ ते थोड़ी जी वेतर दसो ना ओ किवें ओ दाणे पा लेंदे नो दे विच अपने डोले मिट्टी दे विच। अच्छा ਦੀਆਂ ਬਹਿਣਾ ਜਿਹੜੀਆਂ ਉਹ ਚਾਹ ਲੈਂਦੀਆਂ ਤੇ ਕੁਭਾਰਾਂ ਦੇ ਘਰ ਲੱਗੀਆਂ ਹੋਈ ਹੁੰਦੀਆਂ ਚੱਕੀਆਂ ਹੱਥੇ ਵਾਲੀਆਂ ਹੁੰਦੀਆਂ, ਉੱਥੇ ਜਾ ਕੇ ਚੱਕੀ ਉਹ ਬਹਿਣਾ ਜਿਹੜੀਆਂ ਨੂੰ ਪੀਸਦੀਆਂ ਤੇ ਜਿਹਦਾ ਲਾਗ ਮੁੜ ਕੁਭਾਰ ਵੀ ਲੈਂਦੇ ਨੇ ਆਪਣੀ ਚੱਕੀ ਦਾ ਤੇ ਮੁੜ ਉਹ ਦੀਆਂ ਚਾਹ ਕੇ ਲੈ ਆਉਂਦੀਆਂ ਬਹਿਣਾ ਲੈ ਆਉਂਦੀਆਂ ਤੇ ਉਹ ਮੁੜ ਲਾਗ ਲੈਂਦੀਆਂ। ਉਹ ਲਾਗ ਬਾਜੀ ਜਿਹੜੇ ਨੇ ਉਹ ਛੋਰ ਵਾਲੇ ਦਿੰਦੇ ਨੇ ਜਾਂ ਛੇਰ ਵਾਲੇ ਉਹ ਲਾਗ ਉਹ ਕਿਉਂਕਿ ਹੁੰਦਾ ਪੁੱਤਰ ਕਮੀ ਦਾ ਲਾਗ ਹੁੰਦਾ ਪੁੱਤਰਾਂ ਕਮੀ ਦਾ ਲਾਗ ਹੁੰਦਾ ਮਤਲਬ ਕਮੀਆਂ ਦੇ ਲਾਗ ਤਾਂ ਸਾਡੇ ਕੋਲ ਰਸਮ ਹੈ ਅਜੇ ਜਿੰਨੇ ਵੀ ਕਮੀ ਉਹਨਾਂ ਨੂੰ ਪੁੱਤਰਾ ਲਿਆ ਕੇ ਲਾਗ ਦੇ ਮਤਲਬ ਅਜੇ ਤੱਕ ਮੇਰੇ ਖਿਆਲ ਨਾਲ ਜੇ ਅਗਰ ਉਹ ਚੁੰਗ ਵਾਲੀ ਗੱਲ ਹੈ ਨਾ ਤਾਂ ਅਜੇ ਤੱਕ ਜੰਜ ਟੁਰਨ ਤੋਂ ਪਹਿਲੇ ਦੇ ਟੁਰਨ ਦੇ ਸਾਰੇ ਹਾਂ ਹਾਂ ਇਹ ਪਹਿਲੇ ਜੰਜ ਲਾ ਕੀਤਾ ਤਿਆਰ ਹੋ ਗਈ ਟੁਰ ਗਈ ਉੱਥੇ ਉਹਨਾਂ ਹੋਟਲ ਵਿੱਚ ਇੰਤਜ਼ਾਮ ਕੀਤਾ ਹੋਇਆ ਉਹਨਾਂ ਆਖਿਆ ਬਈ ਹੁਣ ਅਸੀਂ ਆਖੀ ਅਸੀਂ ਆਖ ਲੈ ਤੁਸੀਂ ਆਖਣਾ ਇਹਨਾਂ ਬੈਂਡ ਵਾਜਿਆਂ ਵਾਲਿਆਂ ਨੂੰ ਕਿ ਅਸਾਂ ਆਖਣਾ ਮੈਂ ਆਖਿਆ ਜੀ ਅਸਾਂ ਬੈਂਡ ਵਾਜਿਆਂ ਵਾਲਿਆਂ ਨੂੰ ਨਾ ਤੁਸੀਂ ਆਖਣਾ ਤੇ ਨਾ ਅਸਾਂ ਆਖਣਾ ਨੂੰ ਇੱਕ ਨਹੀਂ ਆਖਣਾ ਇੱਕ ਕਿਸੇ ਨੂੰ ਨਹੀਂ ਆਖਣਾ ਇੱਥੇ ਜੀ ਜਿਹੜੇ ਅੱਗੇ ਸਾਡੇ ਸ਼ੇਖ ਆਪਣੇ ਘਰ ਦੇ ਹਨ ਤ੍ਰੈ ਢੋਲ ਹਨ ਪਿਰਾਈ ਆ ਗਏ ਪਿਰਾਈ ਜਿਹੜੇ ਹਨ ਉਹਨਾਂ ਨੂੰ ਸਪੈਸ਼ਲ ਕਰਕੇ ਦਿੱਤੀ ਵੱਡੀ ਗੱਡੀ ਉਹਨਾਂ ਆਪਣੇ ਢੋਲੀ ਵਿੱਚ ਰੱਖੇ ਨਾਲ ਉਹ ਜਿਹੜੇ ਜਾ ਅਸਾਂ ਜੀ ਬੜੀ ਦੂਰ ਕਰਕੇ ਖਲਾਰੇ ਆਪਣੀਆਂ ਗੱਡੀਆਂ ਵਾ ਤੂੰ ਲਾਏ ਉਹ ਢੋਲਾਂ ਵਾਲੇ ਆਪਣੀਆਂ ਵੇਲਾਂ ਦਿੱਤੀਆਂ ਉਹਨਾਂ ਦੇ ਹੋਟਲ ਦੇ ਜਾਂਦਾ ਤੱਕ ਤੇ ਲਾਹੌਰ ਵਾਲੇ ਜਿਹੜੇ ਨੂੰ ਖਲੋ ਕੇ ਵੇਖਣ ਵੀ ਹੁੰਦਾ ਕੀ ਪਿਆ। ਅੱਛਾ ਗੁੰਬਰ ਮਾਰਨ ਵਾਲੇ ਜਿਹੜੇ ਗੁੰਬਰ ਮਾਰਨ ਕਰਨ ਜਿਹੜੀ ਉਹਨਾਂ ਆਖਿਆ ਜੀ ਦੋਸਤਾਂ ਮੇਰੇ ਬੱਚੇ ਦੇ ਆਖਿਆ ਵੀ ਮਾਂ ਇੰਜ ਕਰੀਏ ਅਸੀਂ ਹੁਣ ਇੱਥੇ ਲਾਹੌਰ ਗੁੰਬਰ ਵਾਲੇ ਸਾਧ ਲਈਏ ਤੇ ਮੈਂ ਆਖਿਆ ਜਿਹੜੇ ਤੁਸੀਂ ਸਾਰੇ ਨਾਲ ਹੋ ਤੁਸੀਂ ਕੀ ਕਰਨ ਆਏ ਹੋ ਤੁਸੀਂ ਕੀ ਕਰਨ ਆਏ ਹੋ ਬਾਈ ਅੱਜ ਵੀ ਗੁੰਬਰ ਤੁਹਾਡੇ ਬੇਲੀਆਂ ਨਹੀਂ ਮਾਰਨੀ ਤੇ ਮੈਂ ਕਦਮ ਮਾਰਨੀ ਮੈਂ ਆਖਿਆ ਤੇ ਗੁੰਬਰ ਮੈਂ ਕਿ ਤੁਸੀਂ ਨਹੀਂ ਮਾਰਨੀ ਤੇ ਮੈਂ ਹੋਰ ਕਹਿ ਮਾਰਨੀ ਹੈ ਮੈਂ ਕਿ ਮੈਂ ਕੋਈ ਗੁੰਬਰ ਵਾਲਾ ਨਹੀਂ ਸੱਦਣਾ ਇਤਾਈ ਤੁਸੀਂ ਗੁੰਬਰ ਮਰੇ ਸੋ ਤੇ ਤੁਸੀਂ ਮੈਂ ਕਿ ਟੋਲ ਅੱਛਾ ਮੈਂ ਸ਼ਾ ਜੀ ਨਾ ਬਿਲਕੁਲ ਛੇਕੜ ਤੇ ਅਸਾਂ ਅੱਜ ਨਾ ਕਿਸੇ ਦੇ ਨਹੀਂ ਲੜਿਆ ਅਸਾਂ ਕਲਾਮ ਸੁਣਨਾ ਹੈ ਬਾਜੀ ਕੋਲ। ਅੱਛਾ ਮੈਂ ਨਾ ਸ਼ਾ ਜੀ ਇੱਕ ਵੇਖੀਏ ਕਿ ਜਿਹੜਾ ਘਰਾਂ ਦੇ ਬਾਜੀ ਉਹਨਾਂ ਫਰਮਾਇਆ ਨਾ ਕਿ ਇਹ ਜਿਹੜਾ ਹਾਲਾਂ ਦੇ ਵਿੱਚ ਸ਼ਾਦੀ ਸੁਣਿਆ ਹੈ ਅੱਜ ਕੱਲ ਇੱਕ ਵਧੇ ਹੋਏ ਆਉਂਦੇ ਨੇ ਉਹ ਲੈ ਕੇ ਜਿਹੜੇ ਨੋਟ ਲੁੱਟਣ ਵਾਲੇ ਉਹਨਾਂ ਇੱਕ ਅਜੀਬ ਜਿਹਾ ਨਿਜ਼ਾਮ ਸਾਰਾ ਭਾਵੇਂ ਜਿਹੜੀ ਜਨਾਬ ਉਹ ਸੋਹਣੀ ਕਰਕੇ ਬਰਾਤ ਲੈ ਆਵੇ ਨਾ ਤੇ ਉਹ ਵਿੱਚ ਉਹ ਛਿੱਕੇ ਜਿਹੇ ਉਹਨਾਂ ਦੇ ਉੱਤੇ ਆਉਂਦੇ ਨੇ ਪਤਾ ਨਹੀਂ ਲੱਗਦਾ ਬਈ ਕਬੂਤਰ ਫੱਦਣ ਵਾਲੇ ਆਏ ਵਧੇ ਜਾਂ ਬਰਾਤ ਆਈ ਵਧੀ ਹੈ ਉਹ ਬੜਾ ਅਜੀਬ ਜਿਹਾ ਇਸ ਤੇ ਕੁਛ ਹੋਣਾ ਚਾਹੀਦਾ। ਅੱਛਾ ਜ਼ਿੰਦਗੀ ਰਹੀ ਤੱਕ ਅੱਛਾ ਬਾਜੀ ਦੋੜਾ ਲਿਖਦੇ ਹੋ ਦੋੜਾ ਕੋਸ਼ਿਸ਼ ਕੀਤੀ ਹੈ ਕਿਉਂਕਿ ਚੈਲੰਜ ਮੇਰੇ ਸਰਤਾਜ ਵੱਲੋਂ ਮੇਰੇ ਮੀਆਂ ਸਾਹਿਬ ਵੱਲੋਂ ਮੈਨੂੰ ਚੈਲੰਜ ਹੈ ਵੀ ਜਿਸ ਦਿਨ ਮੈਂ ਤੈਨੂੰ ਸ਼ਾਇਰ ਉਸ ਦਿਨ ਮੰਨਣਾ ਜਿਸ ਦਿਨ ਤੋਂ ਦੋੜਾ ਲਿਖਣਾ ਜੀ ਜੰਗ ਸਾਡੇ ਦੇ ਵਿੱਚ ਨਾ ਇੱਕ ਵਾਕਿਆ ਹੋਇਆ ਆਈ ਇੱਕ ਬੱਚੀ ਨੂੰ ਸਾੜ ਕੇ ਮਾਰ ਛੱਡਿਆ ਸਹੁਰਿਆਂ ਉਹਦਿਆਂ ਤੇ ਉਦੋਂ ਪਤਾ ਨਹੀਂ ਕਿਉਂ ਮੇਰੇ ਹਾਲਾਂਕਿ ਕੋਈ ਲਗਤ ਨਾ ਆਈ ਉਹਦੇ ਨਾਲ ਕੋਈ ਮਤਲਬ ਆਈ ਤਲਕ ਨਾ ਆਈ ਲੇਕਿਨ ਇੱਕ ਟੇਸ ਜਿਹੀ ਉੱਠੀ ਉਹਦੇ ਵਿੱਚ ਤਕਲੀਫ ਤੋਂ ਰਿਸ਼ਤਾ ਜਿਹੜਾ ਨਾ ਉਹ ਬਣਿਆ ਤੇ ਉਸ ਤੇ ਮੈਂ ਲਿਖਿਆ ਆਈ ਜੀ ਜੀ ਕਿ ਧੀ ਜੰਮੀ ਤੇ ਖੁਸ਼ ਨਾ ਹੋਇਆ ਅੱਛਾ ਆਖੇ ਕਿਉਂ ਇਹ ਮੈਨੂੰ ਡਈਏ ਧੀ ਜੰਮੀ ਤੇ ਖੁਸ਼ ਨਾ ਹੋਇਆ ਆਖੇ ਕਿਉਂ ਇਹ ਮੈਨੂੰ ਡਈਏ ਮਾਂ ਸ਼ੋਧੀ ਦੇ ਧੀ ਨੂੰ ਤੱਕਿਆ ਠੱਡ ਕਲੇਜੇ ਪਈਏ ਵਾਹ ਤੇ ਪਦ ਅਸੀਸ ਹਯਾਤੀ ਵਾਲੇ ਬਾਬਾ ਧੀ ਇੰਜ ਕੱਟਦੀ ਰਹੀਏ ਪਿਓ ਦੀ ਪੱਗ ਨੂੰ ਕੁੰਜਦੀ ਕੁੰਜਦੀ ਟੁਰ ਗੁਸਤਾਨੇ ਗਈਏ ਵਾਏ ਵਾਹ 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 ਬੜੀ ਬੜੀ ਖੂਬਸੂਰਤ ਗੱਲ ਹੈ ਵਾਹ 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 ਧੀਆਂ ਲੱਜ ਪਿੱਛੇ ਭਾਰਾ ਦਿੰਦੀਆਂ ਹੋਈਆਂ ਆਪਣੀ ਹਯਾਤੀ ਦੇ ਸਾਹ ਪੂਰੇ ਕਰ ਬੈਂਦੀਆਂ ਵਾਹ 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 ਕੋਈ ਹੋਰ ਸ਼ੈ ਸੁਣਾਓ ਤੇ ਗਜ਼ਲ ਇੱਕ ਜੀ ਕਿ ਜਦੋਂ ਦੁੱਖ ਸਤਾਵੀ ਤਾਂ ਮੈਨੂੰ ਯਾਦ ਕਰ ਲਈ ਅੱਛਾ ਵਾਹ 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 ਜਦੋਂ ਦੁੱਖ ਸਤਾਵੀ ਤਾਂ ਮੈਨੂੰ ਯਾਦ ਕਰ ਲਈ ਜੇ ਇਕਲਾਪਾ ਖਾਵੀ ਤਾਂ ਮੈਨੂੰ ਯਾਦ ਕਰ ਲਈ ਇਕਲਾਪਾ ਖਾਵੀ ਵਾਹ ਤੇ ਸੁੱਖਾਂ ਦੇ ਸਾਥੀ ਸਜਣ ਲੱਖਾਂ ਰੱਖੀ ਵਾਹ ਸੁੱਖਾਂ ਦੇ ਸਾਥੀ ਸਜਣ ਲੱਖਾਂ ਰੱਖੀ ਨਾ ਦੁੱਖ ਕੋਈ ਵੰਡਾਵੀ ਤਾਂ ਮੈਨੂੰ ਯਾਦ ਕਰ ਲਈ ਬਹੁਤ ਅੱਛਾ ਬਹੁਤ ਅੱਛਾ ਤੇ ਸੁਣ ਕੋਇਲ ਦੀ ਰਿਮ ਜਿਮ ਦੇ ਵੇਲੇ
जसावन रुवावी तमिल याद कर लें। वाह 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 भाई वाह वाह सुन कूक कोयल दी रिम जम दे वेले जसावन रुवावी तमिल याद कर लें। ते निमाशां दे वेले बेचिंती दिक्कत ते बेचिंती दिक्कत निमाशां दे वेले बेचिंती दिक्कत ते फिर आखो जी फिर आखो वाह वाह निमाशां दे वेले बेचिंती दिक्कत ते अका कोई सतावी तमैन याद आए भाई वाह वाह असीस जिंदा रहो जूंदी रहो भाई वाह वाह बहुत सोणा जी असीस ए जमाना बड़ा पुर फरेब है असीस ए जमाना बड़ा पुर फरेब है जे कोई हाथ विखावी तमैन याद कर ले। लो जी राज जी दोस्तों वक्त जड़ा है वो खत्म होया जनाब ते असा बहुत ही बेतहाशा असा शुक्रिया अदा करते हैं बाजी असीस सिपरा दा जड़े जंग तो साढ़े कोल चनियोट तो तशरीफ लै के आए और बड़ी खूबसूरत माशाल्लाह गलबात इन्हें की खूबसूरत कलाम पेश किया यकीनन तुसी माजूज हो सो अगले जुम्मे तक जी बाजी सिपरा साहब मेरे पुत्र का नाम ही पंजाबीयत नाल ही सांवल रखे हो अल्लाह करीम सांवल नूं सलामत रखे बहन असीस साढ़े कोल वल्ला बा खुदा सवाद तो आई को पंजा सत्त घंटे जनाब यकीनन तुसी मौजूद होयो सो अल्लाह पाक असीस सिपरा साहब नु सलामत रखे ते अगले जुम्मे 7 बजे तक मोमिन शाह तेजाज राज नु दियो इजाजत रब रखा पाकिस्तान जिंदाबाद।